ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘੀ ਸਵਾਗਤ ਕਰਦੇ ਹਾਂ। ਭਾਵੇਂ ਅਸੀਂ ਨਾਰਮਲੀ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਕਰੰਟ ਇਵੈਂਟਸ, ਬ੍ਰੇਕਿੰਗ ਨਿਊਜ਼, ਵੱਡੀ ਗਲੋਬਲ ਪੋਲੀਟੀਕਲ ਜੀਓਪੋਲੀਟੀਕਲ ਚੀਜ਼ਾਂ ਬਾਰੇ ਡਿਸਕਸ਼ਨਸ ਕਰਦੇ ਹਾਂ, ਪੋਲੀਟਿਕਸ ਬਾਰੇ ਤੁਹਾਡੇ ਨਾਲ ਖਬਰਾਂ ਸਾਂਝੀ ਕਰਦੇ ਹਾਂ। ਅੱਜ ਅਸੀਂ ਇੱਕ ਵੱਖਰਾ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ, ਬਟ ਇਹ ਟੌਪਿਕ ਸ਼ਾਇਦ ਕਰੰਟ ਨਿਊਜ਼, ਕਰੰਟ ਇਵੈਂਟਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈਗਾ, ਬਿਕੋਜ਼ ਇਹ ਟੌਪਿਕ ਇੱਕ ਇਹੋ ਜਿਹਾ ਹੈ ਜੋ ਸਾਨੂੰ ਇੱਕ ਸੁਸਾਇਟੀ ਦੇ ਤੌਰ 'ਤੇ ਵੱਡੇ ਲੈਵਲ 'ਤੇ ਅਫੈਕਟ ਕਰਦਾ ਹੈ, ਬਟ ਐਟ ਦ ਸੇਮ ਟਾਈਮ ਸਾਨੂੰ ਇੱਕ ਇੰਡੀਵਿਜੂਅਲ ਤੌਰ 'ਤੇ ਵੀ ਅਫੈਕਟ ਕਰਦਾ ਹੈ। ਸਾਡੇ ਬਜ਼ੁਰਗਾਂ ਨੂੰ, ਸਾਡੇ ਬੱਚਿਆਂ ਨੂੰ ਅਫੈਕਟ ਕਰਦਾ ਹੈ। ਐਂਡ ਇੱਕ ਕਿਸਮ ਦਾ ਇੱਕ ਸਾਇਲੈਂਟ ਤੁਸੀਂ ਕਹਿ ਲਓ ਟੌਪਿਕ ਹੈਗਾ, ਬਿਕੋਜ਼ ਜਿਨ੍ਹਾਂ ਨੂੰ ਇਹ ਇਫੈਕਟ ਵੀ ਕਰਦਾ ਹੈ ਅਕਸਰ ਉਹ ਲੋਕੀ ਇਹਦੇ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰਦੇ, ਖਾਸ ਕਰਕੇ ਸਾਡੀ ਕਮਿਊਨਿਟੀ ਦੇ ਵਿੱਚ। ਮੈਂ ਗੱਲ ਕਰ ਰਹੀ ਹਾਂ ਮੈਂਟਲ ਹੈਲਥ ਦੀ। ਮੈਂਟਲ ਹੈਲਥ ਮਾਨਸਿਕ, ਤੁਹਾਡੀ ਦਿਮਾਗੀ ਜਦੋਂ ਬਿਮਾਰੀ ਦੀ ਗੱਲ ਆਉਂਦੀ ਹੈ, ਕੋਈ ਇਹੋ ਜਿਹਾ ਤੁਸੀਂ ਕਹਿ ਲਓ ਕੰਡੀਸ਼ਨ, ਇਲਨੈਸ, ਅਕਸਰ ਲੋਕੀ ਜਾਂ ਇਹਨੂੰ ਡਿਸਮਿਸ ਕਰ ਦਿੰਦੇ ਹੈ ਜਾਂ ਉਹਨੂੰ ਛੁਪਾਉਣ ਦੀ ਕੋਸ਼ਿਸ਼ ਦੇ ਵਿੱਚ ਟਰੀਟਮੈਂਟ ਤੋਂ ਪਰੇ ਹਟਦੇ ਹੈ, ਦੂਰ ਨੱਠਦੇ ਹੈ ਇਨਫੈਕਟ। ਬਟ ਮੈਂਟਲ ਹੈਲਥ ਇੱਕ ਇਹੋ ਜਿਹੀ ਚੀਜ਼ ਹੈ, ਜਿਸ ਤਰ੍ਹਾਂ ਜਦੋਂ ਅਸੀਂ ਕਿਸੇ ਵੀ ਹੋਰ ਬਿਮਾਰੀ ਦੀ ਗੱਲ ਕਰਦੇ ਹਾਂ, ਕੈਂਸਰ ਦੀ ਗੱਲ ਕਰਦੇ ਹਾਂ, ਉਹਦੇ ਟਰੀਟਮੈਂਟਸ ਹੈਗੇ। ਪਹਿਲੇ ਉਹਨੂੰ ਰੈਕਗਨਾਈਜ਼ ਕਰਨਾ ਜ਼ਰੂਰੀ ਹੁੰਦਾ ਹੈ, ਫਿਰ ਉਹਨੂੰ ਟਰੀਟ ਕਰਨਾ ਵੀ ਜ਼ਰੂਰੀ ਹੁੰਦਾ ਹੈ, ਬਿਕੋਜ਼ ਜਸਟ ਲਾਈਕ ਕੈਂਸਰ ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦੇ ਲਈ ਮੈਡੀਕਲ ਸੋਲਿਊਸ਼ਨਸ ਹੈਗੇ, ਮੈਂਟਲ ਹੈਲਥ ਦੇ ਵੀ ਸੋਲਿਊਸ਼ਨਸ ਹਨ। ਬਟ ਕਿਤੇ ਨਾ ਕਿਤੇ ਸਾਡੀ ਕਮਿਊਨਿਟੀ ਦੇ ਵਿੱਚ ਅਸੀਂ ਉਨ ਚੀਜ਼ਾਂ ਤੱਕ ਪਹੁੰਚ ਨਹੀਂ ਪਾ ਰਹੇ ਹਾਂ। ਸੋ ਅੱਜ ਅਸੀਂ ਇਹ ਪ੍ਰੋਗਰਾਮ ਤੁਹਾਡੇ ਨਾਲ ਇਸ ਕਰਕੇ ਪੇਸ਼ ਕਰ ਰਹੇ ਹਾਂ। ਮੈਂ ਗੈਸਟਸ ਨੂੰ ਇੰਟਰੋਡਿਊਸ ਕਰਨ ਤੋਂ ਪਹਿਲੇ ਇੱਕ ਗ੍ਰਾਫਿਕ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ। ਤੁਸੀਂ ਸਕਰੀਨ 'ਤੇ ਇਹ ਨਕਸ਼ਾ ਵੇਖ ਸਕਦੇ ਹੋ। ਇਹ ਨਕਸ਼ਾ ਮੈਂਟਲ ਹੈਲਥ ਅਮਰੀਕਾ, ਇੱਕ ਬਹੁਤ ਪੁਰਾਣੀ ਸੰਸਥਾ ਵੱਲੋਂ ਇਹ ਡੇਟਾ ਕਲੈਕਟ ਕੀਤਾ ਗਿਆ। ਇਸ ਨਕਸ਼ੇ ਦੇ ਵਿੱਚ ਜੋ ਅਡਲਟ ਪ੍ਰੀਵੇਲੈਂਸ ਆਫ ਮੈਂਟਲ ਇਲਨੈਸ ਹੈਗੀ, ਇਸ ਸਾਲ ਦਾ ਇਹ ਡੇਟਾ ਹੈ ਕਿ ਅਡਲਟ ਪੋਪੂਲੇਸ਼ਨ ਦੇ ਵਿੱਚ ਕਿੰਨੇ ਕੁ ਲੋਕੀ ਇਹ ਕਹਿੰਦੇ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਮੈਂਟਲ ਇਲਨੈਸ ਅਫੈਕਟ ਕਰਦੀ ਹੈ, ਭਾਵੇਂ ਉਹ ਸਬਸਟੈਂਸ ਅਬਿਊਜ਼ ਹੋਏ, ਭਾਵੇਂ ਉਹ ਡਿਪਰੈਸ਼ਨ ਵਰਗੀ ਚੀਜ਼ਾਂ ਹੋਏ, ਐਂਗਜ਼ਾਇਟੀ, ਇਹੋ ਜਿਹੀ ਚੀਜ਼ਾਂ ਹੋਣ, ਜਾਂ ਕੋਈ ਕਲੀਨਿਕਲ ਤੁਸੀਂ ਕਹਿ ਲਓ ਬਿਮਾਰੀ ਹੋਏ ਜੋ ਕਿ ਦਿਮਾਗੀ ਤੌਰ 'ਤੇ ਤੁਹਾਨੂੰ ਅਫੈਕਟ ਕਰਦੀ ਹੈ। ਇਹ ਸਟੇਟ ਬਾਈ ਸਟੇਟ ਡੇਟਾ ਦੱਸਦਾ ਕਿ ਕਿਸ ਸਟੇਟ ਦੇ ਵਿੱਚ ਕਿੰਨੇ ਪਰਸੈਂਟੇਜ ਆਫ ਅਡਲਟਸ ਉਨ ਚੀਜ਼ਾਂ ਦੇ ਮਰੀਜ਼ ਹਨ। ਓਵਰਆਲ ਡੇਟਾ ਸਾਨੂੰ ਦੱਸਦਾ ਹੈ ਕਿ ਯੂਨਾਈਟਿਡ ਸਟੇਟਸ ਦੇ ਵਿੱਚ ਲਗਭਗ 20% ਅਡਲਟਸ ਕਹਿੰਦੇ ਕਿ ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਮੈਂਟਲ ਹੈਲਥ ਇਲਨੈਸ ਦੀ ਪ੍ਰੀਵੇਲੈਂਸ ਹੈਗੀ। ਦੈਟਸ ਰਫਲੀ 50 ਮਿਲੀਅਨ ਪੀਪਲ ਇਨ ਦ ਯੂਨਾਈਟਿਡ ਸਟੇਟਸ। ਸੋ ਇਸ ਮੁਲਕ ਦੇ ਵਿੱਚ 50 ਮਿਲੀਅਨ ਅਡਲਟਸ ਇਹ ਮੰਨਦੇ ਕਿ ਉਹਨਾਂ ਦੇ ਵਿੱਚ ਕੋਈ ਮੈਂਟਲ ਹੈਲਥ ਦਾ ਇਸ਼ੂ ਹੈਗਾ। ਇਸ ਡੇਟਾ ਦੇ ਵਿੱਚ ਹਾਲੇ ਬੱਚਿਆਂ ਦੀ ਗਿਣਤੀ ਵੀ ਨਹੀਂ ਹੈਗੀ। ਸਾਨੂੰ ਪਤਾ ਹੈ ਕਿ ਅੱਜ ਦੀ ਡੇਟ ਦੇ ਵਿੱਚ, ਖਾਸ ਕਰਕੇ ਕੋਵਿਡ ਤੋਂ ਬਾਅਦ, ਟੀਨੇਜਰਸ ਦੇ ਵਿੱਚ, ਬੱਚਿਆਂ ਦੇ ਵਿੱਚ ਵੀ ਮੈਂਟਲ ਇਲਨੈਸ ਦੀ ਮਾੜੇ ਮੋਟੇ ਸਾਈਨ ਸਾਨੂੰ ਵੇਖਣ ਨੂੰ ਮਿਲਦੇ ਹੈ। ਬਟ ਇਨ ਚੀਜ਼ਾਂ ਨੂੰ ਸਮਝਣ ਲਈ ਅਸੀਂ ਕਿਸੇ ਇੱਕ ਕੇਸ ਸਟੱਡੀ ਨੂੰ ਨਹੀਂ ਅੱਜ ਪਰਟੀਕੂਲਰ ਵਿੱਚ ਡਿਸਕਸ ਕਰਾਂਗੇ, ਈਵਨ ਦੋ ਤੁਹਾਨੂੰ ਪਤਾ ਅਸੀਂ ਕਿੰਨੇ ਇਹੋ ਜਿਹੀ ਸਟੋਰੀਜ਼ ਤੁਹਾਡੇ ਨਾਲ ਰੀਸੈਂਟਲੀ ਸ਼ੇਅਰ ਕੀਤੀਆਂ ਜਿਨ੍ਹਾਂ ਦੇ ਵਿੱਚ ਮੈਂਟਲ ਹੈਲਥ ਦਾ ਕੋਈ ਨਾ ਕੋਈ ਤੁਸੀਂ ਕਹਿ ਲਓ ਇੰਸਟੈਂਸ ਸੀਗਾ। ਅੱਜ ਅਸੀਂ ਕੁਝ ਐਕਸਪਰਟਸ ਦੇ ਨਾਲ ਜੁੜ ਕੇ ਓਵਰਆਲ ਇਸ ਮੁੱਦੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਐਂਡ ਖਾਸ ਕਰਕੇ ਸਾਡੀ ਕਮਿਊਨਿਟੀ ਦੇ ਵਿੱਚ ਹਾਲੇ ਵੀ ਇਹਨੂੰ ਖੁੱਲ੍ਹੇ ਤੌਰ 'ਤੇ ਕਿਉਂ ਨਹੀਂ ਡਿਸਕਸ ਕੀਤਾ ਜਾ ਰਿਹਾ। ਸੋ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਸਾਡੇ ਅੱਜ ਸ਼ਾਮ ਦੇ ਗੈਸਟ ਮਿਸ਼ੀਗਨ ਤੋਂ ਸਾਡੇ ਨਾਲ ਜੁੜੇ ਹੈ ਡਾਕਟਰ ਸਿਮਰਨ ਐਂਡ ਮਾਨਸੀ ਚਾਵਾ। ਸਭ ਤੋਂ ਪਹਿਲੇ ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ। So good to have both of you, husband wife team. ਤੁਸੀਂ ਦੋਨੋਂ ਫਿਜ਼ੀਸ਼ੀਅਨਸ ਹੋ, ਸਾਈਕਾਇਟਰੀ ਦੇ ਵਿੱਚ ਤੁਸੀਂ ਪ੍ਰੈਕਟਿਸ ਕਰਦੇ ਹੋ। ਮਿਸ਼ੀਗਨ ਦੇ ਵਿੱਚ ਸਾਡੀ ਬਹੁਤ ਵੱਡੀ ਕਮਿਊਨਿਟੀ ਹੈ, ਮਿਡਵੈਸਟ ਦੇ ਵਿੱਚ ਇਨਫੈਕਟ, ਐਂਡ ਤੁਸੀਂ ਉਸ ਕਮਿਊਨਿਟੀ ਦੇ ਮੈਂਬਰਸ ਹੋ, ਵਿਚਰਦੇ ਹੋ ਗੁਰਦੁਆਰਿਆਂ ਦੇ ਵਿੱਚ ਐਜ਼ ਪ੍ਰੋਫੈਸ਼ਨਲਸ ਐਜ਼ ਵੈਲ ਐਜ਼ ਸਿੱਖ ਸੰਗਤ ਦੇ ਤੌਰ 'ਤੇ। I'm so glad ਕਿ ਤੁਸੀਂ ਦੋਨੋਂ ਅੱਜ ਸਾਡੇ ਨਾਲ ਜੁੜੇ ਇਸ ਬਹੁਤ ਹੀ ਇੰਪੋਰਟੈਂਟ ਮੁੱਦੇ 'ਤੇ, ਐਂਡ ਅਨਫੋਰਚੂਨੇਟਲੀ not very often discussed topic.
Dr. Simran Chava, मैं ਤੁਹਾਡੇ ਨਾਲ ਸ਼ੁਰੂ ਕਰਨਾ ਚਾਹਾਂਗੀ before we get to some of these main ਜੋ ਆਪਣੇ ਅੱਜ talking points ਹੈਗੇ ਜੋ information ਅਸੀਂ viewers ਨਾਲ share ਕਰਨੀ ਹੈ I'd love to hear a little bit about your background ਤੁਸੀਂ ਕਿਸ ਕਾਰਨ ਕਰਕੇ ਇਸ medical field ਦੇ ਵਿੱਚ involve ਹੋਏ ਹਾਂਜੀ ਸਾਈਕਾਇਟਰੀ ਜਿਹੜਾ ਇੱਕ ਬਹੁਤ ਇੰਪੋਰਟੈਂਟ ਫੀਲਡ ਹੈਗਾ ਤੇ ਸੋ ਮੈਂ ਜਿਹੜੀ ਆਪਣੀ ਮੈਡੀਕਲ ਟ੍ਰੇਨਿੰਗ ਮਿਸ਼ੀਗਨ ਸਟੇਟ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਉੱਥੇ ਸਾਨੂੰ ਹਰ ਇੱਕ ਰੋਟੇਸ਼ਨ ਤੇ ਐਕਸਪੋਜ਼ਰ ਮਿਲਦਾ ਹੈ ਵੀ ਸਰਜਰੀ ਇੰਟਰਨਲ ਮੈਡੀਸਿਨ ਓਬੀਗਾਈਨ ਮੈਨੂੰ ਖਾਸ ਕਰਕੇ ਸਾਈਕਾਇਟਰੀ ਤਾਂ ਵਧੀਆ ਲੱਗੀ ਹੈ ਕਿਉਂਕਿ ਮੈਨੂੰ ਲੱਗਿਆ ਵੀ ਜ਼ਿਆਦਾਤਰ ਜਿਹੜੀ ਬਿਮਾਰੀ ਜਿਹੜੀ ਮਨ ਦੀ ਉਹ ਪੂਰੇ ਜ਼ਿੰਦਗੀ ਤੇ ਭਾਰੀ ਪੈਂਦੀ ਹੈ ਜਿੱਦਾਂ ਕਿਸੇ ਦੀ ਬਾਂਹ ਟੁੱਟਦੀ ਹੈ ਉਹ ਸਿਰਫ ਉਹ ਬਾਂਹ ਦੇ ਇਲਾਜ ਲਈ ਆਉਂਦਾ ਉਹਨੂੰ ਹੋਰ ਕੋਈ ਜ਼ਿਆਦਾ ਕੰਸਰਨ ਨਹੀਂ ਹੁੰਦੀ ਸਿਰਫ ਆਪਣੇ ਬਾਂਹ ਦੇ ਨਾਲ ਮਤਲਬ ਹੁੰਦਾ ਹੈ ਪਰ ਜਦੋਂ ਮਾਨਸਿਕ ਰੋਗ ਤੋਂ ਕੋਈ ਜਣਾ ਪੀੜਤ ਹੋਏ ਤੇ ਉਹ ਸਾਡੇ ਕੋਲੋਂ ਆਉਂਦਾ ਹੈ ਉਹਦੀ ਪੂਰੀ ਜ਼ਿੰਦਗੀ ਦਾ ਸਵਾਲ ਹੁੰਦਾ ਹੈ ਵੀ ਉਹਨੂੰ ਜੀਵਨ ਵਿੱਚ ਮਜ਼ਾ ਨਹੀਂ ਆਉਂਦਾ ਹੋਰ ਵੀ ਜਿਹੜੇ ਉਹਦੇ ਜੀਵਨ ਦੇ ਵੱਖ-ਵੱਖ ਜਿਹੜੇ ਪੱਖ ਹੈਗੇ ਆ ਉਹਨਾਂ ਤੇ ਬਹੁਤ ਅਸਰ ਪੈਂਦਾ ਸੋ ਮੈਨੂੰ ਲੱਗਦਾ ਸੀ ਸਾਈਕਾਇਟਰੀ ਦੇ ਰਾਹੀਂ ਪੇਸ਼ੈਂਟਸ ਨਾਲ ਇੱਕ ਹੋਰ ਗਹਿਰਾ ਸੰਬੰਧ ਬਣਦਾ ਹੈ ਕਿ ਉਹਨਾਂ ਨੂੰ ਹੋਰ ਡਿਟੇਲ ਵਿੱਚ ਸਮਝਣ ਦੀ opportunity ਮਿਲਦੀ ਹੈ ਸੋ ਮੈਨੂੰ ਤਾਂ ਫਿਰ ਸਾਈਕਾਇਟਰੀ ਵੱਲ ਬੜੀ ਖਿੱਚ ਹੋਈ ਜਦੋਂ ਮੈਂ ਮੈਡੀਕਲ ਸਕੂਲ ਵਿੱਚ ਸੀ ਜੀ Dr. Mansi, you know, I'd love to know as a female practitioner of this field, ਤੁਸੀਂ ਕੀ ਵੇਖਦੇ ਹੋ you know ਆਪਣੀ ਪ੍ਰੈਕਟਿਸ ਦੇ ਵਿੱਚ ਕਿ patients between men and women what kind of differences do you see or do you feel like एक ਇਹੋ ਜਿਹੀ field ਹੈਗੀ ਜੋ ਦੋਨੋਂ sides ਨੂੰ equally ਛੂੰਹਦੀ ਹੈ because sometimes ਜਦੋਂ mental health ਦੀ ਗੱਲ ਆਉਂਦੀ ਹੈ ਲੋਕੀ ਇੱਕ opinion ਰੱਖਦੇ ਆ ਕਿ ਔਰਤਾਂ ਦੀ ਪ੍ਰੋਬਲਮ ਹੈ you know ਇਹ ਔਰਤ ਜ਼ਿਆਦਾ ਚਿੰਤਕ ਹੈਗੀ ਆ ਉਹਨੂੰ ਜ਼ਿਆਦਾ you know ਕੋਈ emotional issue ਹੋਣਾ ਹੈ ਇਹ mental health ਤਾਂ ਔਰਤਾਂ ਦਾ issue ਹੈ what do you see in your experience ਹਾਂਜੀ ਸਹੀ ਗੱਲ ਕੀਤੀ ਹੈ ਕਿ mental health ਨੂੰ ਕਦੀ you know ਲੋਕੀ especially ladies ਵਿੱਚ dismiss ਕਰ ਦਿੰਦੇ ਆ ਕਿ you know ਔਰਤਾਂ ਦਾ ਇਸ਼ੂ ਹੈਗਾ ਹੈ ਹਾਲਾਂਕਿ ਅਸੀਂ ਆਪਣੀ ਪ੍ਰੈਕਟਿਸ ਵਿੱਚ ਤੇ ਈਵਨ ਰਿਸਰਚ ਵਿੱਚ you know we've seen ਕਿ mental health ਮਰਦਾਂ ਨੂੰ ਔਰਤਾਂ ਨੂੰ ਬੱਚਿਆਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਅਫੈਕਟ ਕਰਦੀ ਹੈ it's across all spectrums ਤੇ ਮੈਂ ਜਿੱਦਾਂ ਆਪਣੀ ਟ੍ਰੇਨਿੰਗ ਮੈਡੀਕਲ ਸਕੂਲਿੰਗ ਇੰਡੀਆ ਵਿੱਚ ਕੀਤੀ ਸੀ you know from Lady Harding Medical College and ਉੱਥੇ ਕਿੰਨੇ ਕੇਸਿਸ ਆਉਂਦੇ ਸੀ ਕਿ ਲੇਡੀਜ਼ ਨੂੰ ਸਾਈਕੀਆਟ੍ਰਿਕ ਕੰਡੀਸ਼ਨਸ ਹੁੰਦੀ ਸੀ ਤੇ ਫੈਮਿਲੀਜ਼ ਕਹਿੰਦੀ ਸੀ ਕਿ ਨਹੀਂ ਜੀ ਡਾਇਗਨੋਜ਼ ਨਾ ਕਰਨਾ ਇਹਨਾਂ ਨੂੰ ਇਹਦਾ ਇਲਾਜ ਨਾ ਕਰੀਏ ਕੱਲ ਨੂੰ ਇਹਨਾਂ ਦਾ ਵਿਆਹ ਕਿੱਦਾਂ ਹੋਏਗਾ ਸੋ ਇਟ ਵਾਜ਼ ਐਂਡ ਇਟ ਸਟਿਲ ਇਜ਼ ਲਾਈਕ ਇੱਕ ਬਹੁਤ ਵੱਡਾ ਸਟਿਗਮਾ ਐਂਡ ਟੈਬੂ ਐਂਡ ਯਾ ਸੋ ਆਈ ਫੀਲ ਕਿ ਇਹਦੇ ਬਾਰੇ ਗੱਲ ਕਰਨਾ ਇਹਨਾਂ ਕੰਡੀਸ਼ਨਸ ਨੂੰ ਪਹਿਚਾਨਣਾ ਇਹਨਾਂ ਦਾ ਟ੍ਰੀਟਮੈਂਟ ਕਰਨਾ ਇਜ਼ ਐਕਸਟ੍ਰੀਮਲੀ ਇੰਪੋਰਟੈਂਟ I'm so glad you said this ਕਿ ਕੁੜੀ ਨੂੰ ਅਗਰ ਜੈਨੂਇਨਲੀ ਕੋਈ ਪ੍ਰੋਬਲਮ ਹੈ ਉਹਦਾ ਇਲਾਜ ਨਾ ਕਰਾਓ ਬਿਕੋਜ਼ ਉਹਦਾ ਵਿਆਹ ਕਿੱਦਾਂ ਹੋਏਗਾ you would think traditional wisdom would say ਕਿ it should be the opposite ਹੈ ਕੋਈ ਇਹੋ ਜਿਹਾ ਇਸ਼ੂ ਹੈ get it treated right ਤਾਕਿ ਉਹ ਵਿਆਹ ਚੰਗੀ ਤਰ੍ਹਾਂ ਕਰ ਸਕੇ but anyways you're hinting at some of the ਜੋ ਅਸੀਂ ਕਹਿੰਦੇ ਨਾ the core of the issues ਜਿਹਦੇ ਕਰਕੇ ਸ਼ਾਇਦ ਅਸੀਂ ਪਿੱਛੇ ਰਹਿ ਗਏ as a community ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਡਾਕਟਰ ਸਿਮਰਨ ਅਤੇ ਮਾਨਸੀ ਚਾਵਾ ਪਲੀਜ਼ ਸਟੇ ਵਿਦ ਅਸ ਵਿਊਅਰਸ ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ ਇਸ ਟੌਪਿਕ ਨੂੰ ਲੈ ਕੇ ਹੋਰ ਜਾਣਕਾਰੀ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅੱਜ ਅਸੀਂ ਮੈਂਟਲ ਹੈਲਥ ਦਾ ਮੁੱਦਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਦੋ ਐਕਸਪਰਟਸ ਮਿਸ਼ੀਗਨ ਤੋਂ ਸਾਡੇ ਨਾਲ ਜੁੜੇ ਹਨ ਇੱਕ ਵਾਰੀ ਫਿਰ ਮੈਂ ਗੈਸਟ ਨੂੰ ਪ੍ਰੋਗਰਾਮ ਦੇ ਵਿੱਚ ਵੈਲਕਮ ਕਰਨਾ ਚਾਹੁੰਦੀ ਹਾਂ ਡਾਕਟਰ ਸਿਮਰਨ ਅਤੇ ਮਾਨਸੀ ਚਾਵਾ ਤੁਸੀਂ ਬੋਥ ਫਿਜ਼ੀਸ਼ੀਅਨਸ ਵੀ ਹੋ ਸਾਈਕਾਇਟਰੀ ਦੇ ਵਿੱਚ ਤੁਸੀਂ ਪ੍ਰੈਕਟਿਸ ਕਰਦੇ ਹੋ ਐਂਡ ਅੱਜ ਤੁਸੀਂ ਨਾ ਕਿ ਸਿਰਫ ਇੱਕ ਪ੍ਰੋਫੈਸ਼ਨਲ ਕਪੈਸਿਟੀ 'ਤੇ ਬਟ ਐਜ਼ ਮੈਂਬਰਸ ਆਫ ਆਵਰ ਕਮਿਊਨਿਟੀ ਦੇ ਤੌਰ 'ਤੇ ਤੁਸੀਂ ਸਾਡੇ ਨਾਲ ਜੁੜੇ ਹੋ ਟੂ ਟਾਕ ਅਬਾਊਟ ਇੱਕ ਇਹੋ ਜਿਹਾ ਇਸ਼ੂ ਜੋ ਸ਼ਾਇਦ ਸਾਰਿਆਂ ਨੂੰ ਅਫੈਕਟ ਕਰਦਾ ਹੈ ਭਾਵੇਂ ਤੁਹਾਡਾ ਆਪਣਾ ਨਾ ਹੋਏ ਜ਼ਰੂਰ ਤੁਹਾਡੇ ਆਲੇ ਦੁਆਲੇ ਕੋਈ ਤੁਹਾਡੀ ਪਰਿਵਾਰ ਦੇ ਵਿੱਚ ਦੋਸਤਾਂ ਦੇ ਵਿੱਚ ਕਮਿਊਨਿਟੀ ਦੇ ਵਿੱਚ ਇਨ ਚੀਜ਼ਾਂ ਤੋਂ ਸਫਰ ਕਰਦੇ ਆ ਬਟ ਅਸੀਂ ਰੈਕਗਨਾਈਜ਼ ਨਹੀਂ ਕਰਦੇ ਕਿ ਇਹ ਇੰਨੀ ਵੱਡੀ ਪ੍ਰੋਬਲਮ ਹੈਗੀ ਡਾਕਟਰ ਮਾਨਸੀ ਯੂ ਨੋ ਤੁਸੀਂ ਡਿਸਮਿਸ ਕਰਨ ਦੀ ਗੱਲ ਬ੍ਰੇਕ ਤੋਂ ਪਹਿਲੇ ਕੀਤੀ ਸੀ ਕਿ
ਅਕਸਰ ਇਸ ਨੂੰ ਡਿਸਮਿਸ ਕੀਤਾ ਜਾਂਦਾ ਖਾਸ ਕਰਕੇ ਜਦੋਂ ਇਹ ਜਨਾਨੀਆਂ ਦੇ ਵਿੱਚ ਕੋਈ ਇਹੋ ਜਿਹਾ ਇਸ਼ੂ ਉੱਠਦਾ ਹੈ ਅਗਰ ਅਸੀਂ ਓਵਰਆਲ ਵੇਖੀਏ why is mental health important, right? ਅੱਜ ਦੀ ਡੇਟ ਦੇ ਵਿੱਚ ਲੋਕੀ ਕਹਿੰਦੇ ਤੁਸੀਂ ਮੈਡੀਟੇਟ ਕਰੋ, ਤੁਸੀਂ ਸੈਲਫ ਕੇਅਰ ਕਰੋ, ਆਪਣੀ ਮੈਂਟਲ ਹੈਲਥ 'ਤੇ ਨਜ਼ਰ ਰੱਖੋ, ਬਟ ਥੀਜ਼ ਆਰ ਮੇਨ ਸਟਰੀਮ ਨੈਰੇਟਿਵਸ। ਆਪਣੀ ਕਮਿਊਨਿਟੀ ਦੇ ਵਿੱਚ ਸ਼ਾਇਦ ਇਹੋ ਜਿਹੀ ਚੀਜ਼ਾਂ ਇੰਨੀ ਜ਼ਿਆਦਾ ਨਹੀਂ ਪਾਈ ਜਾਂਦੀਆਂ, ਬਟ ਵਾਈ ਇਜ਼ ਇਟ ਇੰਪੋਰਟੈਂਟ ਕਿ ਸਾਨੂੰ ਇਹੋ ਜਿਹੀ ਗੱਲਾਂ ਕਰਨੀਆਂ ਚਾਹੀਦੀਆਂ? ਹਾਂਜੀ ਬਿਲਕੁਲ ਅਸ਼ਮੀਤਾ, ਮੈਂਟਲ ਹੈਲਥ ਇਜ਼ ਐਜ਼ ਇੰਪੋਰਟੈਂਟ ਐਜ਼ ਫਿਜ਼ੀਕਲ ਹੈਲਥ ਇਫ ਨਾਟ ਮੋਰ। ਐਂਡ ਯੂ ਰਾਈਟ ਕਿ ਇਹਨੂੰ ਕਿਸੇ ਲੋਕੀ ਡਿਸਮਿਸ ਕਰ ਦਿੰਦੇ ਹੈ ਬਿਕਾਜ਼ ਕਈ ਵਾਰੀ ਲੋਕਾਂ ਨੂੰ ਲੱਗਦਾ ਹੈ ਕਿ ਜੇ ਮੈਨੂੰ ਕੋਈ ਮਾਨਸਿਕ ਬਿਮਾਰੀ ਹੈ ਦੈਟ ਮੀਨਸ ਕਿ ਮੇਰਾ ਮੈਂ ਕਮਜ਼ੋਰ ਹਾਂ, ਜਾਂ ਫਿਰ ਲੋਕੀ ਕੀ ਕਹਿਣਗੇ ਕਿ ਸਾਡੀ ਗੱਲ ਬਾਹਰ ਨਿਕਲ ਜਾਏਗੀ ਜਾਂ ਸਾਡੀ ਇੱਜ਼ਤ ਘੱਟ ਜਾਏਗੀ, ਇੱਦਾਂ ਦੀ ਚੀਜ਼ਾਂ ਕਰਕੇ ਮੈਂਟਲ ਹੈਲਥ ਦੇ there's so much stigma around it. ਤੇ ਮੈਂਟਲ ਹੈਲਥ ਜੇ ਠੀਕ ਨਾ ਹੋਵੇ ਤੇ ਉਹ ਤੁਹਾਡੀ ਕੁਆਲਿਟੀ ਆਫ ਲਾਈਫ, ਤੁਹਾਡੀ ਪਰਸਨਲ ਲਾਈਫ, ਫੈਮਿਲੀ ਲਾਈਫ, ਤੁਹਾਡੇ ਕੰਮ ਵਿੱਚ, ਸਾਰੀਆਂ ਚੀਜ਼ਾਂ ਵਿੱਚ ਉਹ ਬਹੁਤ ਗਹਿਰਾ ਇੰਪੈਕਟ ਕਰ ਸਕਦੀ ਹੈ। ਤੇ ਅੱਜ ਕੱਲ੍ਹ ਅਸੀਂ ਵੇਖਿਆ ਹੈ ਜਿੱਦਾਂ ਲੋਕੀ ਜਿੱਦਾਂ ਡਰੱਗਸ ਕਦੀ ਕਦੀ ਲੈਣਾ ਸ਼ੁਰੂ ਕਰ ਦਿੰਦੇ ਹੈ, ਜਾਂ ਫਿਰ ਸੁਸਾਈਡ, ਜਿਹਦੇ ਬਾਰੇ ਅਸੀਂ ਥੋੜ੍ਹੀ ਦੇਰ ਪਹਿਲੇ ਗੱਲ ਕਰ ਰਹੇ ਸੀ ਕਿ this is all becoming a big problem. ਇਸ ਕਰਕੇ it's very important ਕਿ ਇਹਨਾਂ ਚੀਜ਼ਾਂ ਨੂੰ ਡੀਸਟਿਗਮੇਟਾਈਜ਼ ਕੀਤਾ ਜਾਏ, ਇਹਦੇ ਬਾਰੇ ਗੱਲ ਕੀਤੀ ਜਾਏ ਤੇ ਸਹੀ ਟਾਈਮ ਨਾਲ, ਸਹੀ ਢੰਗ ਨਾਲ ਇਹਨਾਂ ਦਾ ਇਲਾਜ ਕੀਤਾ ਜਾਏ। ਜੀ ਤੁਸੀਂ 2-3 ਏਰੀਆਜ਼ ਮੈਂਸ਼ਨ ਕੀਤੇ ਹੈ, ਭਾਵੇਂ ਉਹ ਖੁਦਕੁਸ਼ੀਆਂ ਹੋਣ ਜਾਂ ਨਸ਼ਿਆਂ ਦੇ ਵਿੱਚ ਜਦੋਂ ਕੋਈ ਪ੍ਰਭਾਵਿਤ ਹੋ ਜਾਂਦਾ ਹੈ, ਡਰੱਗ ਅਬਿਊਜ਼, ਸਬਸਟੈਂਸ ਅਬਿਊਜ਼, ਇਨ ਚੀਜ਼ਾਂ ਨੂੰ ਲੈ ਕੇ ਵਨਸ ਅਗੇਨ ਐਟਲੀਸਟ ਆਪਣੀ ਕਮਿਊਨਿਟੀ ਦੇ ਵਿੱਚ ਜਿਹਦੇ ਉੱਤੇ ਅਸੀਂ ਅੱਜ ਫੋਕਸ ਕਰ ਰਹੇ ਹਾਂ, ਕੁਛ ਮਿਸਕਨਸੈਪਸ਼ਨਸ ਮੈਂ ਜ਼ਰੂਰ ਸੁਣਨਾ ਚਾਹਾਂਗੀ। ਡਾਕਟਰ ਸਿਮਰਨ, ਵਾਈ ਡੋਂਟ ਯੂ ਟੇਕ ਦਿਸ ਵਨ? ਨਸ਼ਿਆਂ ਦਾ ਜੋ ਮੁੱਦਾ ਹੈਗਾ ਖਾਸ ਕਰਕੇ ਪੰਜਾਬੀਆਂ ਲਈ ਇੱਕ ਬਹੁਤ ਡੂੰਘਾ ਮੁੱਦਾ ਹੈ, ਜੋ ਅਸੀਂ ਪੰਜਾਬ ਤੋਂ ਦੇਖਦੇ ਆ ਰਹੇ ਹਾਂ ਕਿ ਨਸ਼ਿਆਂ ਨੂੰ ਕਿਸ ਤਰ੍ਹਾਂ ਇੱਕ ਵੈਪਨਾਈਜ਼ਡ ਤੌਰ 'ਤੇ ਇਸਤੇਮਾਲ ਕੀਤਾ ਗਿਆ ਇੱਕ ਕਮਿਊਨਿਟੀ ਨੂੰ ਦਬਾਉਣ ਲਈ। ਬਟ ਅਗਰ ਅਸੀਂ ਅੱਜ ਅਮਰੀਕਾ ਦੇ ਵਿੱਚ, ਵੈਸਟਰਨ ਸੁਸਾਇਟੀ ਦੇ ਵਿੱਚ, ਜਦੋਂ ਅਸੀਂ ਬਾਹਰਲੇ ਮੁਲਕਾਂ ਵਿੱਚ ਜਾ ਕੇ ਵੱਸਦੇ ਹਾਂ, ਉੱਥੇ ਸਬਸਟੈਂਸ ਅਬਿਊਜ਼ ਦਾ ਥੋੜ੍ਹਾ ਜਿਹਾ ਵੱਖਰਾ ਮੀਨਿੰਗ ਹੁੰਦਾ ਹੈ। ਇਟ ਕੈਨ ਹੈਪਨ ਟੂ ਐਨੀ ਵਨ, ਰਾਈਟ? ਸੋ ਸਬਸਟੈਂਸ ਅਬਿਊਜ਼ ਭਾਵੇਂ ਹੋਏ, ਭਾਵੇਂ ਹੋਰ ਏਰੀਆਜ਼ ਹੋਣ, ਵਾਟ ਆਰ ਸਮ common misconceptions ਜੋ ਲੋਕੀ ਰੱਖਦੇ ਹੈ ਮੈਂਟਲ ਹੈਲਥ ਦੇ ਵੱਖ-ਵੱਖ ਏਰੀਆਜ਼ ਬਾਰੇ? Yeah, so that's a good question. ਇਹਦੇ ਵਿੱਚ ਇੱਕ ਕਾਮਨ ਥੀਮ ਹੈਗੀ ਹੈ, ਜਿੰਦਾ ਤੁਸੀਂ ਕਿਹਾ ਸੀ ਜਿਹੜਾ ਪੰਜਾਬ ਵਿੱਚ ਜਿਹੜਾ ਡਰੱਗ ਕ੍ਰਾਈਸਿਸ ਹੈਗਾ, ਜਾਂ ਇੱਥੇ ਵੀ ਲੋਕੀ ਜਿੰਦਾ ਸਬਸਟੈਂਸ ਅਬਿਊਜ਼ ਜਾਂ ਡਰੱਗਸ ਤੋਂ ਪੀੜਤ ਹੈਗੇ ਆ। ਪਹਿਲੀ ਚੀਜ਼ ਸਭ ਤੋਂ ਜ਼ਿਆਦਾ ਸਮਝਣ ਦੀ ਲੋੜ ਹੈਗੀ ਆ ਵੀ ਅਸੀਂ ਇਹਨੂੰ ਕਲੰਕ ਨਾ ਬਣਾਈਏ, ਅਸੀਂ ਇਹਨੂੰ ਇਹ ਨਾ ਕਹੀਏ ਵੀ ਇਹ ਤੇ ਸ਼ਰਾਬੀ ਹੈਗਾ ਜਾਂ ਇਹ ਡਰੱਗੀ ਹੈਗਾ। ਇਹਨੂੰ ਪਹਿਲੀ ਗੱਲ ਪਹਿਚਾਨਣ ਦੀ ਲੋੜ ਹੈ ਵੀ ਇਹ ਇੱਕ ਬਿਮਾਰੀ ਹੈਗੀ ਹੈ। ਜਿੱਦਾਂ ਅਸੀਂ ਕਿਸੇ ਨੂੰ ਡਾਇਬੀਟੀਜ਼ ਹੋਵੇ ਜਾਂ ਕਿਸੇ ਨੂੰ ਹਾਈ ਬਲੱਡ ਪ੍ਰੈਸ਼ਰ ਹੋਵੇ, ਅਸੀਂ ਉਹਨਾਂ ਤੇ ਕਲੰਕ ਨਹੀਂ ਲਾਉਂਦੇ, ਅਸੀਂ ਇਹ ਨਹੀਂ ਕਹਿੰਦੇ, ਇਹ ਵੀ ਨਹੀਂ ਕਹਿੰਦੇ ਵੀ ਤੁਸੀਂ ਤਕੜੇ ਹੋਵੋ ਆਪੇ ਠੀਕ ਹੋ ਜਾਏਗੀ। ਅਸੀਂ ਪਹਿਲੀ ਗੱਲ ਇਹ ਸਮਝਣਾ ਚਾਹੀਦਾ ਵੀ ਇਹ ਇੱਕ ਬਿਮਾਰੀ ਹੈਗੀ ਆ। ਸੋ ਆਈ ਥਿੰਕ ਸਾਡੇ ਵਿੱਚ ਸਭ ਤੋਂ ਵੱਡੀ ਮਿਸਕਨਸੈਪਸ਼ਨ ਪਹਿਲੀ ਗੱਲ ਇਹੀ ਹੈਗੀ ਆ ਵੀ ਅਸੀਂ ਇਹਨੂੰ ਪਹਿਚਾਨਦੇ ਨਹੀਂ, ਤੇ ਜੇ ਪਹਿਚਾਣ ਆਉਣ ਵੀ ਲੱਗ ਪਏ ਤੇ ਇਹਨੂੰ ਅਸੀਂ ਸਮਝਦੇ ਹਾਂ ਵੀ ਇੱਕ ਪਰਸਨੈਲਿਟੀ ਡਿਫੈਕਟ, ਕਿਸੇ ਦੇ ਕੋਈ ਜਿਹੜਾ ਇਹਨੂੰ ਆਪੇ ਜਿਹੜਾ ਕੌਂਕਰ ਕਰ ਸਕਦਾ ਜਾਂ ਆਪੇ ਠੀਕ ਹੋ ਸਕਦਾ ਹੈ। ਸੋ that's a big misconception. ਬਾਕੀ ਜਦੋਂ even if we understand it, then ਫਿਰ ਜਿਹੜਾ ਸਾਈਕਾਇਟਰਿਸਟ ਕੋਲੋਂ ਜਾਣਾ ਵੀ ਇੱਕ ਕਲੰਕ ਸਮਝਿਆ ਜਾਂਦਾ ਹੈ ਵੀ ਜੀ ਇਹ ਦਿਮਾਗੀ ਡਾਕਟਰ ਕੋਲੋਂ ਜਾਂਦਾ ਹੈ, ਪਾਗਲ ਹੋ ਗਿਆ। ਸੋ ਪਹਿਲੀ ਗੱਲ ਤੇ ਸਾਨੂੰ ਇਹ ਪਾਗਲ ਸ਼ਬਦ ਕਦੀ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਬੰਦਾ ਜਾਂ ਜਨਾਨੀ ਜਿਹੜੇ ਵੀ ਮਾਨਸਿਕ ਰੋਗ ਤੋਂ ਪੀੜਿਤ ਹੋਏ, ਉਹਨਾਂ ਨੂੰ ਇੱਕ ਬਿਮਾਰੀ ਹੈਗੀ ਹੈ ਤੇ ਉਹਨਾਂ ਨੂੰ ਅਸੀਂ ਪਾਗਲ ਕਹਿ ਕੇ ਉਹਨਾਂ ਦੇ ਸਿਰ ਤੇ ਕਲੰਕ ਲਾ ਰਹੇ ਹਾਂ। ਸੋ I think the biggest problem is in our community is the lack of acceptance, and even when it's accepted, we often stigmatize it, which it prevents people from seeking care. ਜੀ ਤੁਸੀਂ ਮੈਨੂੰ ਪ੍ਰੋਗਰਾਮ ਰਿਕਾਰਡਿੰਗ ਤੋਂ ਪਹਿਲੇ ਦੱਸ ਰਹੇ ਸੀ ਡਾਕਟਰ ਮਾਨਸੀ ਕਿ ਜਦੋਂ ਸਟਿਗਮਾਟਾਈਜ਼ ਦੀ ਗੱਲ ਆਉਂਦੀ ਹੈ, ਰਾਈਟ, ਐਂਡ ਧੱਬਾ ਲਾਉਣ ਵਾਲੀ ਗੱਲ ਜਦੋਂ ਆਉਂਦੀ ਹੈ ਜਾਂ ਕਲੰਕ, ਜਿਸ ਤਰ੍ਹਾਂ ਤੁਸੀਂ ਕਿਹਾ ਡਾਕਟਰ ਸਿਮਰਨ, ਖੁਦਕੁਸ਼ੀ ਦੀ ਗੱਲ ਚੱਲ ਰਹੀ ਸੀ ਕਿ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਸੀ that someone has committed suicide, ਜਿੱਦਾਂ ਤੁਸੀਂ ਇੱਕ ਕ੍ਰਾਈਮ ਕਮਿਟ ਕੀਤਾ,
But that's even changing, right? Because ਤੁਹਾਡੇ ਸ਼ਬਦ ਇਨ ਚੀਜ਼ਾਂ ਦੇ ਵਿੱਚ ਬਹੁਤ ਮਾਇਨੇ ਰੱਖਦੇ ਆ, ਰਾਈਟ? ਕਿਸੇ ਨੂੰ ਜਿਸ ਤਰ੍ਹਾਂ ਤੁਸੀਂ ਇਹ ਪਾਗਲ ਕਹਿਣਾ, ਇਟ ਕੀਪਸ them from getting treatment or sharing ਕਿ ਉਹਨਾਂ ਦੀ ਕੀ ਪ੍ਰੋਬਲਮਸ ਹੈਗੀਆਂ। ਡਾਕਟਰ ਮਾਨਸੀ, ਖੁਦਕੁਸ਼ੀ ਦੇ ਬਾਰੇ ਕਿਸ ਤਰ੍ਹਾਂ ਸਾਨੂੰ, ਜਦੋਂ ਅਸੀਂ ਇਹਦੇ ਬਾਰੇ ਗੱਲ ਵੀ ਕਰਦੇ ਹਾਂ, ਖਾਸ ਕਰਕੇ ਇੰਗਲਿਸ਼ ਲੈਂਗੁਏਜ ਦੇ ਵਿੱਚ ਜੋ ਲਫ਼ਜ਼ ਇਸਤੇਮਾਲ ਕੀਤੇ ਜਾਂਦੇ ਹੈ, ਹਾਊ ਕੈਨ ਵੀ ਇੰਪਰੂਵ ਔਨ ਦੈਟ ਕਮਿਟਡ ਸੁਸਾਈਡ wording? ਹਾਂਜੀ ਆਸ਼ਮੀਤਾ, ਬਿਲਕੁਲ ਤੁਸੀਂ ਸਹੀ ਗੱਲ ਕੀਤੀ ਹੈ ਕਿ when we use certain terms, ਜਦੋਂ ਅਸੀਂ ਕੋਈ terms ਦਾ ਇਸਤੇਮਾਲ ਕਰਦੇ ਹਾਂ, ਅਸੀਂ ਉਹਨੂੰ stigma ਬਣਾ ਦਿੰਦੇ ਹਾਂ। ਜਿੱਦਾਂ ਪਹਿਲੇ ਕਹਿੰਦੇ ਸੀ somebody committed suicide, ਅੱਜਕੱਲ we use the terminology somebody died by suicide, ਕਿ ਨਾ ਦੀ suicide ਕਰਕੇ ਮੌਤ ਹੋਈ ਹੈ, ਜਿੱਦਾਂ heart attack ਕਰਕੇ ਮੌਤ ਹੋਈ ਹੈ। You would not take that as a weakness of character or anything. It's a ਤੁਹਾਡੀ ਕੋਈ ਕਮਜ਼ੋਰੀ ਨਹੀਂ ਹੈਗੀ, ਇੱਕ ਸਾਈਕੀਆਟ੍ਰਿਕ ਕੰਡੀਸ਼ਨ ਹੈ, ਤੇ ਇਸ ਕਰਕੇ ਅਸੀਂ ਟਰਮੀਨੋਲੋਜੀ ਸਪੈਸ਼ਲੀ ਇੰਗਲਿਸ਼ ਵਿੱਚ we use a different terminology now. I'm really glad ਕਿ ਤੁਸੀਂ ਸਾਨੂੰ ਇਸ ਚੀਜ਼ ਬਾਰੇ ਥੋੜਾ ਜਿਹਾ ਐਜੂਕੇਟ ਕੀਤਾ, because I think part of ਜੋ ਅਸੀਂ ਪ੍ਰੋਬਲਮ ਨੂੰ ਅੱਜ ਡਿਸਕਸ ਕਰ ਰਹੇ ਹਾਂ, it starts with ਕਿ ਅਸੀਂ ਉਹਦੇ ਬਾਰੇ ਗੱਲ ਕਿਸ ਤਰ੍ਹਾਂ ਕਰਦੇ, ਕਿਨ ਲਫ਼ਜ਼ਾਂ ਨੂੰ ਵਰਤਦੇ ਹਾਂ ਇੱਕ ਦੂਜੇ ਬਾਰੇ। ਭਾਵੇਂ ਤੁਸੀਂ ਹਾਏ ਉਹ ਵਿਚਾਰੀ ਮਰ ਗਈ, ਇਸ ਕਰਕੇ ਜੋ ਤੁਸੀਂ ਇਹੋ ਜਿਹੀ ਚੀਜ਼ਾਂ ਕਹਿੰਦੇ ਹੋ, ਉਹਦੇ ਵਿੱਚ ਤਾਨੇ ਮਾਰਨ ਵਾਲੀ ਨਹੀਂ ਸਾਨੂੰ ਲਵਜ਼ ਜਾਂ ਇਹੋ ਜਿਹੀ ਟੋਨ ਲੈਣੀ ਚਾਹੀਦੀ ਹੈ, ਬਟ ਜੈਨੂਇਨ ਅੰਡਰਸਟੈਂਡਿੰਗ ਕਿ ਕੋਈ ਇੱਕ ਇਹੋ ਜਿਹੇ ਇਲਨੈਸ ਦੇ ਨਾਲ, ਬਿਮਾਰੀ ਦੇ ਨਾਲ ਇੰਨਾ ਜ਼ਿਆਦਾ ਸਫਰ ਕਰ ਰਿਹਾ ਸੀ ਕਿ ਉਹਨਾਂ ਨੇ ਆਪ ਦੀ ਜ਼ਿੰਦਗੀ ਖ਼ਤਮ ਕਰਨ ਦਾ ਫੈਸਲਾ ਲਿੱਤਾ। ਆਈ ਮੀਨ ਦਿਸ ਇਜ਼ incredibly serious stuff. I have a lot more questions for you, because ਇਹ ਜੋ topics ਹਨ, ਜਿੱਦਾਂ ਅਸੀਂ ਪਹਿਲੇ ਵੀ ਕਹਿ ਰਹੇ ਸੀ, ਨਾ ਕਿ ਸਿਰਫ ਸਾਡੇ ਬੱਚਿਆਂ ਨੂੰ ਅਫੈਕਟ ਕਰਦੇ ਆ, ਭਾਵੇਂ ਬੁਲੀਇੰਗ ਤੁਸੀਂ ਵੇਖ ਲਓ, ਉਹਦੇ ਨਾਲ ਕਿਸ ਤਰ੍ਹਾਂ ਦੇ ਐਕਸਟ੍ਰੀਮ ਇੰਪੈਕਟਸ ਹੁੰਦੇ ਹੈ ਸਾਡੇ ਬੱਚਿਆਂ 'ਤੇ, ਜਾਂ ਅਗਰ ਤੁਸੀਂ ਹੋਰ ਵੱਡੀ ਜਨਰੇਸ਼ਨ ਨੂੰ ਵੇਖੋ, ਇਹ ਚੀਜ਼ ਕਿਸ ਤਰ੍ਹਾਂ ਪਲੇ ਆਊਟ ਹੁੰਦੀ ਹੈ। ਸੋ ਆਈ ਵਾਂਟ ਟੂ ਟਾਕ ਅ ਲਿਟਲ ਬਿਟ ਅਬਾਊਟ ਦੈਟ। ਇੱਕ ਹੋਰ ਬ੍ਰੇਕ ਦਾ ਇੱਥੇ ਸਮਾਂ ਗਿਆ, ਪਲੀਜ਼ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ। ਬ੍ਰੇਕ ਤੋਂ ਉਸ ਪਾਰ ਡਾਕਟਰ ਸਿਮਰਨ ਅਤੇ ਮਾਨਸੀ ਚਾਵਾ ਸਾਡੇ ਨਾਲ ਜੁੜ ਕੇ ਥੋੜ੍ਹੀ ਜਿਹੀ ਕਮਿਊਨਿਟੀ ਨੂੰ ਕਿਸ ਤਰ੍ਹਾਂ ਇਹ ਮੈਂਟਲ ਹੈਲਥ ਦਾ ਮੁੱਦਾ ਅਫੈਕਟ ਕਰਦਾ ਹੈ, ਉਹਦੇ ਬਾਰੇ ਹੋਰ ਡਿਸਕਸ਼ਨ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਇਆ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਜਦੋਂ ਅਸੀਂ ਸਿੱਖ ਪਹਿਚਾਣ ਦੀ ਗੱਲ ਕਰਦੇ ਹਾਂ, ਖਾਸ ਕਰਕੇ ਜੋ ਸਿੱਖ ਕਮਿਊਨਿਟੀਜ਼ ਡਾਇਸਪੋਰਾ ਬਾਹਰਲੇ ਮੁਲਕਾਂ ਦੇ ਵਿੱਚ ਵਸਦਾ ਹੈ, ਇੱਕ ਤੁਸੀਂ ਕਹਿ ਲਓ ਨਿਸ਼ਾਨੀ, ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਸਿੱਖਾਂ ਦੀ ਨਿਸ਼ਾਨੀ ਹੈ, ਸਾਡੀ ਪੱਗ, ਕੇਸ ਜੋ ਅਸੀਂ ਸਜਾ ਕੇ ਰੱਖਦੇ ਹਾਂ। ਬਟ ਉਹੀ ਕੇਸ ਖਾਸ ਕਰਕੇ ਸਾਡੇ ਨੌਜਵਾਨ, ਸਾਡੇ ਬੱਚਿਆਂ ਦੇ ਵਿੱਚ ਜੋ ਸਾਡੇ ਲਈ ਇੱਕ ਪ੍ਰਾਈਡ ਦੀ ਨਿਸ਼ਾਨੀ ਹੈ, ਕਦੀ ਕਵਾਰ ਉਨ ਬੱਚਿਆਂ ਲਈ ਉਹ ਇੱਕ ਟਾਰਗੇਟ ਬਣਾ ਦਿੰਦੀਆਂ ਉਹਨਾਂ ਨੂੰ। ਬੁਲੀਇੰਗ ਦੇ ਇੰਸਟੈਂਸਿਸ, ਕੇਸਿਸ ਬੱਚਿਆਂ ਨੂੰ ਸਹਿਣੇ ਪੈਂਦੇ ਉਸੇ ਨਿਸ਼ਾਨੀ ਕਰਕੇ, ਜੋ ਸਾਡੇ ਲਈ ਸਾਡੀ ਪਹਿਚਾਣ ਦਾ ਇੰਨਾ ਇੰਪੋਰਟੈਂਟ ਇੱਕ ਹਿੱਸਾ ਹਨ। ਐਂਡ ਇਹ ਬੁਲੀਇੰਗ ਜਦੋਂ ਹੁੰਦੀ ਹੈ ਬੱਚਿਆਂ ਉੱਤੇ, ਕਿਸ ਤਰ੍ਹਾਂ ਦਾ ਇੰਪੈਕਟ ਹੁੰਦਾ ਹੈ। ਜਿਨ ਪਰਿਵਾਰਾਂ ਨੇ ਇਹ ਚੀਜ਼ ਆਪ ਸਹੀ ਹੈ, ਉਹਨਾਂ ਨੂੰ ਪਤਾ ਹੈ ਕਿ ਕਿਹੋ ਜਿਹਾ ਇੰਪੈਕਟ ਹੁੰਦਾ ਹੈ। ਕਦੀ ਕਵਾਰ ਬੱਚੇ ਕਹਿੰਦੇ ਕਿ ਅਸੀਂ ਆਪ ਦੀ ਇਸ ਪਹਿਚਾਣ ਤੋਂ ਪਰੇ ਹਟਣਾ ਹੈ। ਕਦੀ ਕਵਾਰ ਬੱਚੇ ਕੁਝ ਕਹਿੰਦੇ ਹੀ ਨਹੀਂ ਹੈ, ਉਹ ਆ ਕੇ ਤੁਸੀਂ ਕਹਿ ਲਓ ਇੱਕ ਸੈਡਨਡ, ਇੱਕ ਡਿਪਰੈਸਡ ਸਟੇਟ ਦੇ ਵਿੱਚ ਦੁਨੀਆ ਤੋਂ ਪਰੇ ਹਟ ਜਾਂਦੇ ਹੈ। ਜਿਸ ਤਰ੍ਹਾਂ ਵੀ ਇਹ ਚੀਜ਼ ਐਕਸਪ੍ਰੈਸ ਕੀਤੀ ਜਾਂਦੀ ਹੈ, ਇੱਕ ਚੀਜ਼ ਤੁਸੀਂ ਕਹਿ ਲਓ ਆਲਮੋਸਟ ਗੈਰੰਟੀਡ ਹੈਗੀ ਕਿ ਜਦੋਂ ਇਹੋ ਜਿਹੇ ਕੋਈ ਅਕਰੈਂਸਿਸ, ਐਕਸਪੀਰੀਅੰਸਿਸ ਬੱਚੇ ਸਹਿੰਦੇ ਆ, ਉਹਨਾਂ ਦੀ ਮਾਨਸਿਕ ਹੈਲਥ 'ਤੇ ਉਹਦਾ ਬਹੁਤ ਵੱਡਾ ਇੰਪੈਕਟ ਪੈਂਦਾ ਹੀ ਪੈਂਦਾ ਹੈ। ਸੋ ਇਨ ਚੀਜ਼ਾਂ ਨੂੰ ਸਮਝਣ ਲਈ ਇੱਕ ਵਾਰੀ ਫਿਰ ਮੈਂ ਗੈਸਟਸ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ, ਡਾਕਟਰ ਸਿਮਰਨ ਚਾਵਾ, ਡਾਕਟਰ ਮਾਨਸੀ ਚਾਵਾ। ਮੈਂਟਲ ਹੈਲਥ ਅਕਸਰ ਜਦੋਂ ਅਸੀਂ ਗੱਲ ਕਰਦੇ ਹਾਂ, ਅਸੀਂ ਅਡਲਟਸ ਦੇ ਬਾਰੇ ਸੋਚਦੇ ਹਾਂ ਕਿ ਕੋਈ ਬਹੁਤ ਡਿਪਰੈਸਡ ਹੈ, ਕਿਸੇ ਨੂੰ ਐਂਗਜ਼ਾਇਟੀ ਹੈਗੀ, ਕਿਸੇ ਨੂੰ ਸੁਸਾਈਡਲ ਥਾਟਸ ਜਾਂ ਸਬਸਟੈਂਸ ਅਬਿਊਜ਼ ਦੀ ਕੋਈ ਇਸ਼ੂਜ਼ ਹਨ। ਡੇਟਾ ਵੀ ਜਦੋਂ ਅਸੀਂ ਜ਼ਿਆਦਾਤਰ ਵੇਖਦੇ ਹਾਂ ਅਡਲਟਸ ਦੇ ਉੱਤੇ ਹੁੰਦਾ ਹੈ, ਅਬਵ 18 ਉਮਰ ਦੇ ਜੋ ਲੋਕੀ ਹਨ। ਬਟ ਮੈਂਟਲ ਹੈਲਥ
ਯੂ ਨੋ ਇਨਕਰੀਸਿੰਗਲੀ ਸਾਨੂੰ ਬੱਚਿਆਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੀ ਹੈ। ਸਾਡੀ ਕਮਿਊਨਿਟੀ ਦੇ ਵਿੱਚ ਇਹ ਇੱਕ ਜੁੜੀ ਹੋਈ ਹੈ ਬੁਲੀਇੰਗ ਦੇ ਨਾਲ। Before we even get the bullying aspect of this conversation underway, Dr. Mansi, ਬੱਚਿਆਂ ਦੇ ਵਿੱਚ ਜਾਂ ਨੌਜਵਾਨ ਟੀਨੇਜਰਸ ਐਡੋਲੈਸੈਂਟਸ ਦੇ ਵਿੱਚ ਕਿਸ ਤਰ੍ਹਾਂ ਦੀ, ਅਗਰ ਅਸੀਂ ਸਾਈਕੀਐਟ੍ਰਿਕ ਕੰਡੀਸ਼ਨਸ ਦੀ ਗੱਲ ਕਰੀਏ ਸਿੰਪਲ ਸ਼ਬਦਾਂ ਦੇ ਵਿੱਚ, ਤੁਸੀਂ ਕਹੋਗੇ ਕਿਸ ਤਰ੍ਹਾਂ ਦੀ ਕੰਡੀਸ਼ਨਸ ਪਾਈ ਜਾਂਦੀਆਂ ਬੱਚਿਆਂ ਦੇ ਵਿੱਚ? ਹਾਂਜੀ, ਜਿਹੜੀਆਂ ਕੰਡੀਸ਼ਨਸ ਅਸੀਂ ਅਡਲਟਸ ਵਿੱਚ ਵੇਖਦੇ ਹਾਂ, ਜਿੱਦਾਂ ਡਿਪਰੈਸ਼ਨ ਜਾਂ ਉਦਾਸੀ, ਐਂਗਜ਼ਾਇਟੀ, ਘਬਰਾਹਟ, ਇਹ ਕੰਡੀਸ਼ਨਸ ਬੱਚਿਆਂ ਵਿੱਚ ਵੀ ਪਾਈ ਜਾਂਦੀਆਂ। ਇਹ ਬੱਚੇ ਕਦੀ ਇਹਨਾਂ ਨੂੰ ਡਿਫਰੈਂਟਲੀ ਪ੍ਰੈਜ਼ੈਂਟ ਕਰਦੇ। ਜਿੱਦਾਂ ਕੋਈ ਛੋਟਾ ਬੱਚਾ ਹੈਗਾ, ਬੱਚੇ ਕਦੀ ਦੱਸ ਨਹੀਂ ਪਾਉਂਦੇ ਕਿ ਮੈਂ ਉਦਾਸ ਹਾਂ, ਬਟ ਜਿੱਦਾਂ ਉਹਨਾਂ ਦੇ ਸਕੂਲ ਦੀ ਪਰਫਾਰਮੈਂਸ ਤੁਸੀਂ ਵੇਖੋਗੇ ਉਹ ਖਰਾਬ ਹੋਣੀ ਸ਼ੁਰੂ ਹੋ ਜਾਏਗੀ, ਜਾਂ ਫਿਰ ਉਹ ਕਹਿਣਗੇ ਮੈਨੂੰ ਸਕੂਲ ਨਹੀਂ ਜਾਣਾ, ਜਾਂ ਉਹਨਾਂ ਦੇ ਖਾਣ ਪੀਣ ਵਿੱਚ ਜਾਂ ਉਹਨਾਂ ਦੇ ਸੌਣ ਵਿੱਚ ਫਰਕ ਆਉਣਾ ਸ਼ੁਰੂ ਹੋ ਜਾਏਗਾ, ਜਾਂ ਉਹ ਆਪਣੇ ਆਪ ਨੂੰ ਆਈਸੋਲੇਟ ਕਰਨ ਲੱਗ ਜਾਣਗੇ, ਇਹਨਾਂ ਫਰੈਂਡਸ ਨਾਲ ਨਹੀਂ ਮਿਲਣਗੇ। ਇੱਦਾਂ ਦੀ ਪ੍ਰੈਜੈਂਟੇਸ਼ਨਸ ਬੱਚਿਆਂ ਵਿੱਚ ਵੇਖੀ ਗਈ ਹੈ। ਅਤੇ ਕੁਝ ਕੰਡੀਸ਼ਨਸ ਇਹੋ ਜਿਹੀਆਂ ਹੁੰਦੀਆਂ ਜਿਹੜੀ ਜੇ ਬਚਪਨ ਵਿੱਚ ਅਸੀਂ ਡਾਇਗਨੋਸ ਕਰ ਲਈਏ ਤਾਂ ਬੱਚਿਆਂ ਦੀ ਲਾਈਫ ਚੇਂਜ ਹੋ ਸਕਦੀ ਹੈ। ਜਿੱਦਾਂ ਤੁਸੀਂ ਸੁਣਿਆ ਹੋਏਗਾ, there is a condition called ADHD, attention deficit hyperactivity disorder। ਕਈ ਬੱਚੇ ਹੁੰਦੇ ਆ ਜਿਹੜੇ ਸਾਰੇ ਕਹਿੰਦੇ ਜੀ ਉਹ ਬੱਚਾ ਬੜਾ ਸ਼ੈਤਾਨ ਹੈ ਤੇ ਇੱਧਰ ਉੱਧਰ ਭੱਜ ਰਿਹਾ ਹੈ, ਸਕੂਲ ਤੇ ਫੋਕਸ ਨਹੀਂ ਕਰ ਰਿਹਾ ਹੈ, ਬਟ ਐਕਚੁਅਲੀ ਉਸ ਬੱਚੇ ਨੂੰ ਇਹ ਬਿਮਾਰੀ ਹੋ ਸਕਦੀ ਹੈ। ਤੇ ਜੇ ਇਹਦੇ ਟ੍ਰੀਟਮੈਂਟਸ ਦੇ ਆਰ ਵੈਰੀ ਇਫੈਕਟਿਵ, ਜੇ ਇਹਦਾ ਸਹੀ ਢੰਗ ਨਾਲ ਸਹੀ ਟਾਈਮ ਨਾਲ ਟ੍ਰੀਟਮੈਂਟ ਕੀਤਾ ਜਾਏ ਤੇ ਜਿਹੜੇ ਬੱਚੇ ਨੇ ਫੇਲ ਹੋਣਾ ਸੀ ਜਾਂ ਜ਼ਿਆਦਾ ਐਜੂਕੇਸ਼ਨ ਨਹੀਂ ਲੈ ਪਾਣੀ ਸੀ, ਉਹ ਬੱਚੇ ਅੱਗੇ ਜਾ ਕੇ ਆਪਣੀ ਲਾਈਫ ਵਿੱਚ ਬਹੁਤ ਵਧੀਆ ਕਰ ਸਕਦੇ। ਪਲੱਸ ਅਦਰ ਕੰਡੀਸ਼ਨਸ, ਜਿੱਦਾਂ ਕੋਈ ਬੱਚਾ ਸਕੂਲ ਵਿੱਚ ਠੀਕ ਪਰਫਾਰਮ ਨਹੀਂ ਕਰ ਰਿਹਾ ਹੈ, ਕਦੀ ਮਾਂ ਪਿਓ ਅਸੀਂ ਸੁਣਿਆ ਹੈ ਕਿ ਬੱਚੇ ਨੂੰ ਕੁੱਟ ਦਿੰਦੇ ਹੈ ਜਾਂ ਕਹਿ ਦਿੰਦੇ ਕਿ ਨਹੀਂ you're not trying hard, ਪਰ ਹੋ ਸਕਦਾ ਹੈ ਬੱਚੇ ਨੇ ਕੋਈ ਲਰਨਿੰਗ ਡਿਸਆਰਡਰ ਹੋਏ ਜਾਂ ਸਪੀਚ ਇਸ਼ੂਜ਼ ਹੋਣ। ਸੋ ਇਹ ਸਾਰੀ ਚੀਜ਼ਾਂ ਦਾ ਟਾਈਮਲੀ ਪਤਾ ਕਰਨਾ ਤੇ ਇਲਾਜ ਕਰਨਾ, ਉਹਨਾਂ ਨੂੰ ਚਾਈਲਡ ਸਾਈਕਾਇਟ੍ਰਿਸਟ ਕੋਲ ਲੈ ਕੇ ਜਾਓ, ਚਾਈਲਡ ਥੈਰੇਪਿਸਟਸ ਹੁੰਦੇ ਉਹਨਾਂ ਦੇ ਕੋਲ ਲੈ ਕੇ ਜਾਓ, ਤੇ ਇਹਨਾਂ ਦਾ ਟਾਈਮਲੀ ਟ੍ਰੀਟਮੈਂਟ ਕੈਨ ਰੀਅਲੀ ਚੇਂਜ देयर ਲਾਈਫ। ਡਾਕਟਰ ਮਾਨਸੀ, I'm so glad ਕਿ ਤੁਸੀਂ ਇਨ ਚੀਜ਼ਾਂ 'ਤੇ ਥੋੜ੍ਹਾ ਜਿਹਾ ਚਾਨਣ ਪਾਇਆ, ਬਿਕੋਜ਼ ਖਾਸ ਕਰਕੇ ਦੇਸੀ ਪਰਿਵਾਰਾਂ ਦੇ ਵਿੱਚ ਪੁਰਾਣੇ ਜ਼ਮਾਨੇ ਦਾ ਟਾਈਮ ਤਾਂ ਨਹੀਂ ਮੈਂ ਕਹਾਂਗੀ, ਆਈ ਥਿੰਕ ਇਟਸ ਪ੍ਰੀਟੀ ਕਾਮਨ, ਬੱਚਾ ਜਦੋਂ ਸ਼ਰਾਰਤੀ ਜ਼ਿਆਦਾ ਹੁੰਦਾ ਹੈ ਜਾਂ ਸਕੂਲ 'ਚ ਨਹੀਂ ਵਧੀਆ ਗ੍ਰੇਡਸ ਨਹੀਂ ਲੈ ਕੇ ਆਉਂਦਾ, ਦੇਸੀ ਪਰਿਵਾਰਾਂ ਦੇ ਵਿੱਚ ਤਾਂ ਇੱਕ ਹੀ ਉਹਦਾ ਸੋਲਿਊਸ਼ਨ ਹੈ, ਡੰਡਾ ਕੱਢੋ ਅਤੇ ਬੱਚੇ ਨੂੰ ਸਿੱਧਾ ਕਰੋ। ਬਟ ਸਮਟਾਈਮਸ ਇਟਸ ਮੋਰ ਦੈਨ ਦੈਟ, ਰਾਈਟ? ਅਸੀਂ ਇਸ ਚੀਜ਼ ਬਾਰੇ ਹੁਣ ਜੋਕ ਕਰ ਸਕਦੇ ਹਾਂ, ਬਟ ਐਟ ਦੀ ਐਂਡ ਆਫ ਦ ਡੇ ਉਸ ਬੱਚੇ ਦੇ ਵਿੱਚ ਅਗਰ ਕੋਈ ਇਹੋ ਜਿਹੀ ਕੰਡੀਸ਼ਨ ਬਣ ਰਹੀ ਹੈ, ਪਨਪ ਰਹੀ ਹੈ, ਉਹਨੂੰ ਤੁਸੀਂ ਟਰੀਟ ਕਰ ਸਕਦੇ ਹੋ ਡੰਡੇ ਨਾਲ ਨਹੀਂ, ਬਟ ਵਿਦ ਐਕਚੁਅਲ ਮੈਡੀਕਲ ਟਰੀਟਮੈਂਟਸ, ਜੋ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਬਹੁਤ ਇਫੈਕਟਿਵ ਹਨ। ਪੁਰਾਣੇ ਸਮੇਂ ਤੋਂ ਇਹ ਟਰੀਟਮੈਂਟਸ ਡਿਵੈਲਪ ਹੋ ਰਹੇ ਹੈ, ਟੈਸਟਿਡ ਅਤੇ ਉਹਨਾਂ ਦੇ ਰਿਜ਼ਲਟਸ ਪਾਏ ਗਏ ਹੈ। ਇਹ ਤਾਂ ਚਲੋ ਜੋ ਚੀਜ਼ਾਂ ਅਸੀਂ ਕਹਿ ਸਕਦੇ ਹਾਂ ਕਾਈਂਡ ਆਫ ਜੈਨੇਟਿਕਲੀ ਸਪੀਕਿੰਗ ਜਾਂ ਆਟੋਮੈਟਿਕਲੀ ਬੱਚਿਆਂ ਦੇ ਵਿੱਚ ਆ ਜਾਂਦੀਆਂ ਐਜ਼ ਅ ਮੈਡੀਕਲ ਕੰਡੀਸ਼ਨ ਮਾਈਟ। ਵਾਟ ਅਬਾਊਟ ਸਮਥਿੰਗ ਜੋ ਤੁਹਾਡੀ ਇਨਵਾਇਰਮੈਂਟ ਕਰਕੇ, ਕਿਸੇ ਐਕਸਪੀਰੀਅੰਸ ਕਰਕੇ ਤੁਹਾਡੀ ਮੈਂਟਲ ਹੈਲਥ ਨੂੰ ਅਫੈਕਟ ਕਰਦੀ ਹੈ? ਡਾਕਟਰ ਸਿਮਰਨ, ਜਦੋਂ ਅਸੀਂ ਬੁਲੀਇੰਗ ਦੀ ਗੱਲ ਕਰਦੇ ਹਾਂ, ਦੈਟ ਇਜ਼ ਟਰਾਮਾ, ਰਾਈਟ? ਕਿ ਬੱਚੇ ਨੇ ਕੋਈ ਇਹੋ ਜਿਹੀ ਚੀਜ਼ ਐਕਸਪੀਰੀਅੰਸ ਕੀਤੀ ਹੈ ਜੋ ਉਹਨਾਂ ਨੂੰ ਇੰਨਾ ਜ਼ਿਆਦਾ ਬੁਰੀ ਤਰ੍ਹਾਂ ਅਫੈਕਟ ਕਰੇ ਕਿ ਉਹਨਾਂ ਦੇ ਵਿੱਚ ਮੈਂਟਲ ਹੈਲਥ ਦੇ ਸਾਈਨਸ ਬਣਨੇ ਸ਼ੁਰੂ ਹੋ ਜਾਂਦੇ ਜਾਂ ਕੰਡੀਸ਼ਨਸ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀਆਂ। ਅਸੀਂ ਬ੍ਰੇਕ ਤੋਂ ਪਹਿਲੇ ਇਹ ਵੀ ਕਹਿ ਰਹੇ ਸੀ ਕਿ ਤੁਸੀਂ ਕਦੀ ਕਵਾਰ ਇਹ ਸਾਇੰਸ ਸ਼ਾਇਦ ਨੋਟਿਸ ਨਹੀਂ ਕਰਦੇ, ਰਾਈਟ? ਬੱਚੇ ਤੁਹਾਨੂੰ ਦੱਸਦੇ ਨਹੀਂ ਹੈਗੇ। ਸੋ ਡਾਕਟਰ ਸਿਮਰਨ, ਅਗਰ ਪੇਰੈਂਟਸ ਜਾਂ ਕੋਈ ਵੀ ਪਰਿਵਾਰ ਦੇ ਮੈਂਬਰਸ, ਫੈਮਿਲੀ ਮੈਂਬਰਸ ਬੱਚਿਆਂ ਨੂੰ ਵੇਖਣ, ਕੀ ਚੀਜ਼ਾਂ ਉਹਨਾਂ ਨੂੰ ਦੱਸ ਸਕਦੀਆਂ ਕਿ ਉਹਨਾਂ ਬੱਚਿਆਂ ਨੂੰ ਸ਼ਾਇਦ ਕੋਈ ਬੁਲੀਇੰਗ ਹੋ ਰਹੀ ਹੈ ਜਾਂ ਸ਼ਾਇਦ ਕੋਈ ਇਹੋ ਜਿਹਾ ਟਰਾਮੈਟਿਕ ਹਾਦਸਾ ਉਹਨਾਂ ਦੇ ਨਾਲ ਹੋਇਆ ਹੈ ਜਿਹਦੇ ਕਰਕੇ ਉਹਨਾਂ ਦੀ ਮੈਂਟਲ ਹੈਲਥ ਸਫਰ ਕਰ ਰਹੀ ਹੈ? ਸੋ ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਵੀ ਬੱਚੇ ਜ਼ਿਆਦਾ ਜ਼ਾਹਰ ਨਹੀਂ ਕਰਦੇ ਵੀ ਉਹਨਾਂ 'ਤੇ ਕੀ ਬੀਤ ਰਹੀ ਹੈ। Like, so they're often very reserved,
ਸਪੈਸ਼ਲੀ ਜਦੋਂ ਟੀਨੇਜ ਈਅਰਸ ਵਿੱਚ ਜਾਂਦੇ ਆ ਜਾਂ ਪ੍ਰੀ ਟੀਨਸ ਸੋ ਇਨਸੇ ਪਹਿਲਾਂ ਵੀ ਬਹੁਤ ਵਧੀਆ ਪੁਆਇੰਟ ਦਿੱਤਾ ਸੀ ਵੀ ਖਾਸ ਕਰਕੇ ਜਿਹੜੇ ਸਿੱਖੀ ਸਰੂਪ ਵਿੱਚ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਵੀ ਬਹੁਤ ਬੁਲਿੰਗ ਹੁੰਦੀ ਹੈ ਸੋ ਉਹਨਾਂ ਨੂੰ ਪਹਿਚਾਨਣ ਦੇ ਕਈ ਤਰੀਕੇ ਹੈਗੇ ਆ ਈਵਨ ਜੇ ਬੱਚੇ ਨਾ ਵੀ ਜ਼ਾਹਰ ਕਰਨ ਸਾਨੂੰ ਇੱਕ ਤੇ ਉਹਨਾਂ ਦੇ ਸਕੂਲ ਵਿੱਚ ਇਨਵੋਲਵ ਹੋਣਾ ਚਾਹੀਦਾ ਹੈ ਲਾਈਕ ਪੈਰੈਂਟ ਟੀਚਰ ਕਾਨਫਰੰਸਿਸ ਕਈ ਵਾਰੀ ਟੀਚਰ ਦੀਆਂ ਆਬਜ਼ਰਵੇਸ਼ਨਸ ਸਾਨੂੰ ਬਹੁਤ ਦੱਸ ਸਕਦੀਆਂ ਕੰਪੇਅਰ ਟੂ ਜੋ ਅਸੀਂ ਆਪ ਵੇਖਦੇ ਹਾਂ ਦੂਜੀ ਗੱਲ ਉਹ ਕਈ ਵਾਰੀ ਉਹਨਾਂ ਦੇ ਖਾਣ ਪੀਣ ਜਾਂ ਸੌਣ ਵਿੱਚ ਫਰਕ ਆਏਗਾ ਉਹਨਾਂ ਨੂੰ ਭੁੱਖ ਨਹੀਂ ਲੱਗੇਗੀ ਜਾਂ ਉਹਨਾਂ ਨੂੰ ਨੀਂਦ ਨਹੀਂ ਆਏਗੀ ਕਿਉਂਕਿ ਬਾਰ-ਬਾਰ ਉਹਨਾਂ ਦਾ ਬ੍ਰੇਨ ਉਹਨਾਂ ਦਾ ਦਿਮਾਗ ਉਹੀ ਚੀਜ਼ ਟਰਾਮਾ ਨੂੰ ਦੁਹਰਾਉਂਦਾ ਹੈ ਸੋ ਉਹਨਾਂ ਨਾਲ ਓਪਨ ਡਾਇਲੌਗ ਰੱਖਣਾ ਬਹੁਤ ਜ਼ਰੂਰੀ ਹੈ ਈਵਨ ਉਹਨਾਂ ਦੇ ਜਿਹੜੇ ਫਰੈਂਡਸ ਹੈਗੇ ਆ ਉਹਨਾਂ ਨਾਲ ਗੱਲਬਾਤ ਖੁੱਲੀ ਰੱਖਣੀ ਉਹਨਾਂ ਨਾਲ ਜਾਣ ਪਹਿਚਾਣ ਰੱਖਣੀ ਬਹੁਤ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਬੱਚੇ ਆਪਣੇ ਫਰੈਂਡਸ ਨੂੰ ਉਹ ਚੀਜ਼ਾਂ ਦੱਸਦੇ ਆ ਜੋ ਆਪਣੇ ਪੇਰੈਂਟਸ ਨੂੰ ਨਹੀਂ ਦੱਸਣਗੇ ਸੋ also there's another layer of bullying nowadays ਜਿਹੜੀ social media ਉਹ ਕਈ ਵਾਰੀ ਸਪੈਸ਼ਲੀ ਸਿੰਸ ਬੱਚੇ ਕਈ ਵਾਰੀ ਸ਼ਰਮ ਮਹਿਸੂਸ ਕਰਦੇ ਆ ਆਪਣੇ ਪੇਰੈਂਟਸ ਨੂੰ social media ਤੇ ਐਡ ਕਰਨ ਨਾਲ ਸੋ ਉਹਦੇ ਤੇ ਵੀ ਅੱਖ ਰੱਖਣੀ ਚਾਹੀਦੀ ਹੈ ਪਰ ਕਈ ਵਾਰੀ ਬੱਚੇ ਇਹ ਅਲਾਉ ਨਹੀਂ ਕਰਦੇ ਕਿਉਂਕਿ ਉਹਨਾਂ ਦੇ ਆਪਣੇ ਫੋਨਸ ਹੁੰਦੇ ਆ ਪਰ ਫਿਰ ਵੀ ਵੀ ਸ਼ੁੱਡ ਬੀ ਅਵੇਅਰ ਕਿ ਭਾਵੇਂ ਸਕੂਲ ਵਿੱਚ ਸਾਨੂੰ ਕੋਈ ਵੀ ਰਿਪੋਰਟ ਨਾ ਮਿਲੇ ਕਈ ਵਾਰੀ ਉਹਨਾਂ ਦੇ ਫੋਨਸ ਤੇ ਜਾਂ ਆਨਲਾਈਨ ਵੀ ਬਹੁਤ ਬੁਲਿੰਗ ਹੁੰਦੀ ਹੈ जी I mean social media right ਕਿ it's like such a beast ਤੁਸੀਂ ਇਹਦਾ ਜ਼ਿਕਰ ਕੀਤਾ ਹੈ ਐਂਡ ਅਸੀਂ ਅਕਸਰ ਸੋਸਾਇਟੀ ਦੇ ਹਰ ਇੱਕ ਏਰੀਆ ਦੇ ਵਿੱਚ ਅੱਜ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦਾ ਕਿਸ ਤਰ੍ਹਾਂ ਦਾ ਇੰਪੈਕਟ ਹੋ ਰਿਹਾ ਵੱਡੀ ਚੀਜ਼ਾਂ ਤੇ geopolitics right is impacted by social media world economies and finance is impacted by social media ਤੇ ਬੱਚਿਆਂ ਦੀ ਜਿਨ੍ਹਾਂ ਦੀ ਜਿੰਨੀ impressionable development ਅਤੇ ਦਿਮਾਗੀ ਸ਼ਕਤੀ ਨਹੀਂ ਹੁੰਦੀ they're so young they're still growing and developing ਉਹਨਾਂ 'ਤੇ ਇਹੋ ਜਿਹੀ ਚੀਜ਼ਾਂ ਦਾ ਕੀ ਅਸਰ ਪੈ ਰਿਹਾ ਹੈ ਇਟਸ ਓਨਲੀ ਅਗਰ ਅਸੀਂ ਉਹਦੇ 'ਤੇ ਨਿਗਰਾਨੀ ਰੱਖੀਏ ਜਾਂ ਇਨਵੋਲਵ ਜਿਸ ਤਰ੍ਹਾਂ ਤੁਸੀਂ ਕਿਹਾ ਹੋਈਏ ਤਦ ਹੀ ਸਾਨੂੰ ਪਤਾ ਲੱਗ ਸਕਦਾ ਹੈ ਕਿ ਕਿਸ ਤਰ੍ਹਾਂ ਦੀ ਇਨਵਾਇਰਮੈਂਟ ਦੇ ਵਿੱਚ ਉਹ ਆਪਣੇ ਆਪ ਨੂੰ ਇਨਵੋਲਵ ਕਰੇ ਬਿਕਾਜ਼ ਐਟ ਦੀ ਐਂਡ ਆਫ ਦ ਡੇ ਸੋਸ਼ਲ ਮੀਡੀਆ ਇਜ਼ ਐਨ ਇਨਵਾਇਰਮੈਂਟ ਟੂ ਭਾਵੇਂ ਉਹ ਸਿਰਫ ਤੁਹਾਡੀ ਫੋਨ ਦੀ ਸਕਰੀਨ 'ਤੇ ਤੁਸੀਂ ਉਹਦੇ ਵਿੱਚ ਹਿੱਸਾ ਲੈ ਰਹੇ ਹੋ ਇਟ ਇਜ਼ ਸਟਿਲ ਇੰਪੈਕਟਿੰਗ ਯੂ ਲਾਈਕ ਐਨੀ ਫਿਜ਼ੀਕਲ ਇਨਵਾਇਰਮੈਂਟ ਵੁਡ ਸਪੈਸ਼ਲੀ ਬੱਚਿਆਂ ਨੂੰ ਸਿਰਫ ਬੱਚਿਆਂ ਉੱਤੇ ਅਸੀਂ ਕਿੰਨੀ ਵੱਡੀ ਸੈਪਰੇਟ ਡਿਸਕਸ਼ਨ ਕਰ ਸਕਦੇ ਹਾਂ ਪਰ ਅੱਜ ਮੈਂ ਕਾਫੀ ਡਿਫਰੈਂਟ ਚੀਜ਼ਾਂ ਬਾਰੇ ਤੁਹਾਡੇ ਤੋਂ ਥੋੜ੍ਹੀ ਜਿਹੀ ਜਾਣਕਾਰੀ ਲੈਣਾ ਚਾਹੁੰਦੀ ਹਾਂ ਜਿੱਥੇ ਅਸੀਂ ਬੱਚਿਆਂ ਦੀ ਗੱਲ ਕੀਤੀ ਉੱਥੇ ਆਪਣੇ ਬਜ਼ੁਰਗਾਂ ਨੂੰ ਵੀ ਬਹੁਤ ਇਹ ਚੀਜ਼ਾਂ ਅਫੈਕਟ ਕਰਦੀਆਂ ਉਹਦੇ ਬਾਰੇ ਮੈਂ ਨੈਕਸਟ ਤੁਹਾਡੇ ਨਾਲ ਡਿਸਕਸ਼ਨ ਕਰਨਾ ਚਾਹੁੰਦੀ ਹਾਂ ਇੱਕ ਹੋਰ ਨਿੱਕੀ ਜਿਹੀ ਬ੍ਰੇਕ ਇੱਥੇ ਲੈ ਰਹੇ ਹਾਂ ਇਸ ਤਰ੍ਹਾਂ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਖਾਸ ਕਰਕੇ ਜੋ ਸਾਡੇ ਸਿਆਣੇ ਸਾਡੇ ਬਜ਼ੁਰਗ ਵੇਖ ਰਹੇ ਹੈ ਸ਼ਾਇਦ ਤੁਹਾਨੂੰ ਸਾਡੀ ਅਗਲੀ ਕੁਝ ਕਨਵਰਸੇਸ਼ਨ ਪੀਸਿਸ ਨੂੰ ਸੁਣ ਕੇ ਹੋਪਫੁਲੀ ਕੁਝ ਚੰਗੀ ਚੀਜ਼ ਸਮਝਣ ਨੂੰ ਸੁਣਨ ਨੂੰ ਮਿਲੇ ਅਤੇ ਅਸੀਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪ੍ਰੋਗਰਾਮ ਦੇ ਵਿੱਚ ਇਹ ਕਿਹਾ ਹੈ ਕਿ ਇੱਕ ਇਹੋ ਜਿਹਾ ਟੌਪਿਕ ਹੈ ਇਹੋ ਜਿਹਾ ਮੁੱਦਾ ਹੈ ਜੋ ਸਾਡੀ ਸੁਸਾਇਟੀ ਨੂੰ ਵੱਡੇ ਲੈਵਲ 'ਤੇ ਵੀ ਇਫੈਕਟ ਕਰਦਾ ਹੈ ਬਟ ਇੰਡੀਵਿਜੂਅਲ ਇੱਕ ਸੁਸਾਇਟੀ ਦੇ ਸਾਡੇ ਕਮਿਊਨਿਟੀ ਦੇ ਪਰਿਵਾਰ ਦੇ ਮੈਂਬਰ ਨੂੰ ਇੱਕ ਪਰਸਨਲ ਲੈਵਲ 'ਤੇ ਵੀ ਇਫੈਕਟ ਕਰਦਾ ਹੈ ਔਰ ਕਰ ਸਕਦਾ ਹੈ ਭਾਵੇਂ ਤੁਹਾਨੂੰ ਆਪਣੇ ਆਪ ਨੂੰ ਕੋਈ ਇਹ ਚੀਜ਼ ਨਾ ਵੀ ਹੋਵੇ ਤੁਹਾਡੇ ਫੈਮਿਲੀ ਦੇ ਵਿੱਚ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਤੁਹਾਡੀ ਲੋਕਲ ਕਮਿਊਨਿਟੀ ਸੰਗਤ ਦੇ ਵਿੱਚ ਕਿੰਨਿਆਂ ਨੂੰ ਇਹ ਚੀਜ਼ ਛੂ ਗਈ ਹੈ ਐਂਡ ਉਹਦਾ ਸਾਨੂੰ ਪਤਾ ਵੀ ਨਹੀਂ ਅੰਦਾਜ਼ਾ ਵੀ ਨਹੀਂ ਕਿ ਅਸੀਂ ਖੁੱਲ੍ਹੇ ਤੌਰ 'ਤੇ ਇਹਦੇ ਬਾਰੇ ਗੱਲ ਨਹੀਂ ਕਰਦੇ ਟ੍ਰੀਟਮੈਂਟ ਨਹੀਂ ਲੈਣ ਦੀ ਕੋਸ਼ਿਸ਼ ਕਰਦੇ ਮੋਸਟਲੀ ਬਿਕਾਜ਼ ਇਹਦੇ ਉੱਤੇ ਇੱਕ ਸਟਿਗਮਾ ਲੱਗਿਆ ਹੋਇਆ ਬਟ ਇਨ ਚੀਜ਼ਾਂ ਨੂੰ ਅਸੀਂ ਇੰਪਰੂਵ ਕਰਨ ਲਈ ਅੱਜ ਇਹ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ ਬੱਚਿਆਂ ਦੀ ਗੱਲ ਹੋ ਰਹੀ ਸੀ ਅਤੇ ਹੁਣ ਬਜ਼ੁਰਗਾਂ ਦੀ ਥੋੜ੍ਹੀ ਜਿਹੀ ਗੱਲ ਸੁਣਦੇ ਹਾਂ ਸਾਡੇ ਐਕਸਪਰਟਸ ਦੇ ਨਾਲ ਜੋ ਜੁੜੇ ਹੋਏ ਹੈ ਗੈਸਟਸ ਫॉर द ਈਵਨਿੰਗ ਡਾਕਟਰ ਸਿਮਰਨ ਅਤੇ ਮਾਨਸੀ ਚਾਵਾ ਡਾਕਟਰ ਸਿਮਰਨ ਡਾਕਟਰ ਮਾਨਸੀ ਤੁਸੀਂ ਮਿਸ਼ੀਗਨ ਦੇ ਵਿੱਚ ਮੈਨੂੰ ਦੱਸ ਰਹੇ ਸੀ ਕਮਿਊਨਿਟੀ ਦੇ ਵਿੱਚ ਪੁਰਾਣੇ ਸਮੇਂ ਤੋਂ ਆਏ ਹੋਏ ਹੋ ਜੁੜੇ ਹੋਏ ਹੋ ਇਨਵੋਲਵ ਹੋ ਗੁਰਦੁਆਰਿਆਂ ਦੇ ਵਿੱਚ ਤੁਸੀਂ ਇਨਵੋਲਵ ਹੋ ਖਾਸ ਕਰਕੇ ਇਸ ਮੁੱਦੇ ਨੂੰ ਲੈ ਕੇ ਤੁਸੀਂ ਪ੍ਰਚਾਰ ਕਰਦੇ ਹੋ ਫਸਟ ਆਫ ਆਲ ਥੈਂਕ ਯੂ ਫॉर दैट ਜਦੋਂ ਖਾਸ ਕਰਕੇ ਆਪਣੇ ਪੰਜਾਬੀਆਂ ਦੇ ਵਿੱਚ ਅਸੀਂ ਦੇਸੀਆਂ ਦੇ ਵਿੱਚ ਵੀ ਇਹ ਪਾਈ ਜਾਂਦੀ ਹੈ ਬਟ ਆਪਣੇ ਪੰਜਾਬੀਆਂ ਦੇ ਵਿੱਚ ਅਸੀਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਨਿਭਾਉਂਦੇ ਹਾਂ ਕਿ ਸਾਡੇ ਬਜ਼ੁਰਗ ਸਾਡੇ ਨਾਲ ਰਹਿੰਦੇ ਆ ਰਾਈਟ
ਸਾਡਾ ਇਹ ਕੋਈ ਜ਼ਿਆਦਾਤਰ ਨਹੀਂ ਦੇਖਿਆ ਜਾਂਦਾ ਕਿ ਜਦੋਂ ਤੁਸੀਂ ਤੁਹਾਡੇ ਮਾਂ ਪਿਓ ਜਾਂ ਨਾਨਾ ਨਾਨੀ ਦਾਦਾ ਦਾਦੀ ਬਜ਼ੁਰਗ ਹੋ ਜਾਂਦੇ ਤੁਸੀਂ ਉਹਨਾਂ ਨੂੰ ਕਿਸੇ ਹੋਮ 'ਚ ਪਾ ਦਿਓ ਅਸਿਸਟਡ ਲਿਵਿੰਗ ਦੇ ਵਿੱਚ, ਇੱਦਾਂ ਦਾ ਨਹੀਂ ਕੋਈ ਸਾਡਾ ਜ਼ਿਆਦਾ ਰਿਵਾਜ਼ ਰਹਿੰਦਾ। ਉਹ ਸਾਡੇ ਨਾਲ ਹੀ ਪਰਿਵਾਰਾਂ ਦੇ ਵਿੱਚ ਰਹਿੰਦੇ ਆ, ਬਟ ਰਹਿ ਕੇ ਵੀ ਨਾਲ ਅਨਫੋਰਚੂਨੇਟਲੀ ਕਦੀ ਕਵਾਰ ਤੁਸੀਂ ਉਹ ਚੀਜ਼ਾਂ ਮਿਸ ਕਰ ਜਾਂਦੇ ਹੋ ਕਿ ਤੁਹਾਡੇ ਕੋਈ ਐਲਡਰਲੀ ਤੁਹਾਡੇ ਬਜ਼ੁਰਗ ਜੋ ਤੁਹਾਡੇ ਨਾਲ ਰਹਿ ਰਹੇ ਹੈ ਉਹਨਾਂ ਨੂੰ ਅਗਰ ਕੋਈ ਇਹੋ ਜਿਹੀ ਮੈਂਟਲ ਹੈਲਥ ਅਫੈਕਟ ਕਰਦੀ ਹੈ, ਬਿਕੋਜ਼ ਯੂਜੂਅਲੀ ਬਜ਼ੁਰਗਾਂ ਦੇ ਵਿੱਚ ਕੋਈ ਨਾ ਕੋਈ ਹੋਰ ਹੈਲਥ ਇਸ਼ੂ ਹੁੰਦਾ ਹੀ ਹੈ, ਪਲੱਸ ਹੋਰ ਚੀਜ਼ਾਂ ਹੋ ਸਕਦੀਆਂ ਜੋ ਮੈਂਟਲ ਹੈਲਥ ਉੱਤੇ ਪਰਦਾ ਪਾ ਸਕਦੀਆਂ। ਐਂਡ ਇਨ ਚੀਜ਼ਾਂ ਨੂੰ once again we end up ignoring them and not treating them. I'd love to hear ਕਿ ਡਾਕਟਰ ਮਾਨਸੀ ਜਦੋਂ ਬਜ਼ੁਰਗਾਂ ਦੇ ਵਿੱਚ ਮੈਂਟਲ ਹੈਲਥ ਤੁਸੀਂ ਵੇਖਦੇ ਹੋ, what does it look like overall? ਹਾਂਜੀ, ਬਜ਼ੁਰਗਾਂ ਵਿੱਚ ਹਾਂਜੀ, ਸੋ ਬਜ਼ੁਰਗਾਂ ਵਿੱਚ ਜਿੱਦਾਂ ਤੁਸੀਂ ਕਹਿ ਰਹੇ ਸੀ ਅਸ਼ਮੀਤਾ, ਡਿਪਰੈਸ਼ਨ ਤੇ ਅਦਰ ਸਾਈਕੀਆਟ੍ਰਿਕ ਕੰਡੀਸ਼ਨਸ, ਮਾਨਸਿਕ ਰੋਗ ਹੋ ਸਕਦੇ ਹੈ ਤੇ ਕਦੀ ਕਿਉਂਕਿ ਉਹਨਾਂ ਨੂੰ ਬਾਕੀ ਮੈਡੀਕਲ ਇਸ਼ੂਜ਼ ਹੈਗੇ ਹੈ, ਕਦੀ ਲੋਕ ਇਹਨਾਂ ਨੂੰ ਇਗਨੋਰ ਕਰ ਦਿੰਦੇ ਹੈ। ਇਨਫੈਕਟ ਜਦੋਂ ਏਜ ਨਾਲ ਮੈਡੀਕਲ ਇਸ਼ੂਜ਼ ਵੱਧਦੇ ਉਹ ਮੈਂਟਲ ਹੈਲਥ ਤੇ ਹੋਰ ਅਸਰ ਕਰ ਸਕਦੇ ਹੈ। ਐਂਡ ਸਪੈਸ਼ਲੀ ਸਾਡੇ ਜਿਹੜੇ ਬਜ਼ੁਰਗ ਹੈਗੇ ਐਸ ਵੀ ਆਲ ਏਜ ਸਾਡੇ ਵਿੱਚ ਮੈਮਰੀ ਪ੍ਰੋਬਲਮਸ ਹੋਣ ਦੇ ਚਾਂਸਸ ਵੱਧ ਜਾਂਦੇ ਤੇ ਕਈਆਂ ਨੂੰ ਜਿੱਦਾਂ ਸਟ੍ਰੋਕ ਹੋਏਗਾ ਜਾਂ ਉਹਦੇ ਕਰਕੇ ਮੈਮਰੀ ਇਸ਼ੂਜ਼ ਹੋ ਸਕਦੇ ਆ, ਜਾਂ ਤੁਸੀਂ ਅਲਜ਼ਾਈਮਰਸ ਡਿਜ਼ੀਜ਼ ਬਾਰੇ ਸੁਣਿਆ ਹੋਏਗਾ, ਭੁੱਲਣ ਦੀ ਬਿਮਾਰੀ। ਤੇ ਇਹਨਾਂ ਦੇ ਸਿੰਪਟਮਸ ਜਿਹੜੇ ਹੁੰਦੇ ਆ ਉਹ ਬਹੁਤ ਸਟਲ ਹੁੰਦੇ ਆ, ਜਿੱਦਾਂ ਹੌਲੀ ਹੌਲੀ ਸ਼ੁਰੂ ਹੁੰਦੇ ਆ, ਜਿੱਦਾਂ ਤੁਹਾਨੂੰ ਲੱਗੇਗਾ ਕਿ ਮੇਰੇ ਦਾਦਾ ਜਾਂ ਦਾਦੀ ਉਹ ਸੇਮ ਸਵਾਲ ਬਾਰ-ਬਾਰ ਪੁੱਛ ਰਹੇ ਹੈ, ਜਾਂ ਫਿਰ ਉਹ ਚੀਜ਼ਾਂ ਰੱਖ ਕੇ ਭੁੱਲ ਜਾਂਦੇ ਹੈ, ਜਾਂ ਹੁਣ ਆਪਣੇ ਉਹ ਬਿੱਲ ਪੇ ਨਹੀਂ ਕਰ ਰਹੇ ਹੈ, ਜਾਂ ਕਦੀ ਸੈਰ ਕਰਨ ਗਏ ਘਰ ਦਾ ਰਸਤਾ ਭੁੱਲ ਗਏ, ਜਾਂ ਸਟੋਵ ਕੁਝ ਬਣਾ ਰਹੇ ਹੈ ਤੇ ਉਹ ਭੁੱਲ ਗਏ ਸਟੋਵ ਤੇ ਰੱਖ ਕੇ, which can be very dangerous। ਤੇ ਹਾਂਜੀ, ਤੇ ਇਹਨਾਂ ਦਾ ਸਹੀ ਟਾਈਮ ਤੇ ਇਲਾਜ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਖਾਸ ਕਰਕੇ ਮੈਮਰੀ ਪ੍ਰੋਬਲਮਸ ਦੀ ਜਿਹੜੀ ਦਵਾਈਆਂ ਹੈਗੀਆਂ ਉਹ ਸਾਡੀ ਮੈਮਰੀ ਲਾਸ ਨੂੰ ਸਲੋ ਕਰ ਸਕਦੀਆਂ, ਲੇਕਿਨ ਜਿਹੜੀ ਯਾਦਾਸ਼ਤ ਆਲਰੇਡੀ ਚਲੀ ਗਈ ਹੈ ਉਹਨੂੰ ਵਾਪਸ ਨਹੀਂ ਲਿਆ ਸਕਦੇ। ਸੋ ਇਸ ਕਰਕੇ ਜੇ ਇੱਦਾਂ ਦੇ ਸਾਈਨਸ ਅਸੀਂ ਆਪਣੇ ਬਜ਼ੁਰਗਾਂ ਵਿੱਚ ਵੇਖੀਏ ਤੇ ਉਹਨਾਂ ਨੂੰ there is actually a special branch of psychiatry ਵਿੱਚ ਵੀ ਜੀਰੀਆਟ੍ਰਿਕ ਸਾਈਕਾਇਟ੍ਰਿਸਟ ਹੁੰਦੇ ਆ ਜਿਹੜੇ ਬਜ਼ੁਰਗਾਂ ਨੂੰ ਸਪੈਸ਼ਲਾਈਜ਼ਡ ਟ੍ਰੀਟਮੈਂਟ ਦਿੰਦੇ ਆ। ਸੋ ਉਹਦੇ ਕੋਲ ਲੈ ਕੇ ਜਾਈਏ। ਹਾਂਜੀ, ਡਾਕਟਰ ਮਾਨਸੀ ਤੁਸੀਂ ਹੋਰ ਚੀਜ਼ਾਂ ਬਾਰੇ ਮੈਂਸ਼ਨ ਕੀਤਾ ਰਾਈਟ ਕਿ ਬਜ਼ੁਰਗਾਂ ਨੂੰ ਅਗਰ ਕੋਈ ਅਨਫੋਰਚੂਨੇਟ ਜਿੱਦਾਂ ਕਿਸੇ ਦਿਲ ਦਾ ਦੌਰਾ ਜਾਂ ਦਿਮਾਗ ਦਾ ਦੌਰਾ ਪੈ ਗਿਆ ਉਹਦੇ ਨਾਲ ਕੀ ਇੰਪੈਕਟ ਹੁੰਦਾ ਹੈ, ਡਾਇਬੀਟੀਜ਼, ਇਹੋ ਜਿਹੀ ਚੀਜ਼ਾਂ ਜੋ ਕਿ ਕਾਫੀ ਕਾਮਨ ਹੋ ਹੀ ਜਾਂਦੀਆਂ ਉਮਰ ਦੇ ਨਾਲ। I'd love to hear also Dr. Simran or Dr. Mansi, ਜਦੋਂ ਇਨ ਚੀਜ਼ਾਂ ਨੂੰ ਟਰੀਟ ਕਰਨ ਲਈ ਭਾਵੇਂ ਉਹ ਕੋਲੈਸਟਰੋਲ ਹੋਏ, ਬਲੱਡ ਪ੍ਰੈਸ਼ਰ ਹੋਏ, ਇਹੋ ਜਿਹੇ ਕਿਸੇ ਤੁਸੀਂ ਇੰਸੀਡੈਂਟ ਤੋਂ ਰਿਕਵਰ ਕਰੋ, ਉਹਦੇ ਲਈ ਜਦੋਂ ਦਵਾਈਆਂ ਪ੍ਰਿਸਕ੍ਰਿਪਸ਼ਨ ਦਵਾਈਆਂ ਦਿੱਤੀਆਂ ਜਾਂਦੀਆਂ ਅਕਸਰ ਉਹਨਾਂ ਦੇ ਵੀ ਸਾਈਡ ਇਫੈਕਟਸ ਹੁੰਦੇ ਹੈ ਜੋ ਕਿ ਤੁਹਾਡੀ ਮਾਨਸਿਕ ਹੈਲਥ ਦੇ ਉੱਤੇ ਇੰਪੈਕਟ ਲੈ ਕੇ ਆ ਸਕਦੇ ਹਨ। ਇਟਸ ਨਾਟ ਐਵਰੀਵਨ, ਬਟ ਇਹੋ ਜਿਹੀ ਪ੍ਰਿਸਕ੍ਰਿਪਸ਼ਨ ਡਰੱਗਸ ਜੋ ਕਿ ਸਮਟਾਈਮਸ ਬਜ਼ੁਰਗਾਂ ਨੂੰ ਲੈਣੇ ਹੀ ਪੈਂਦੇ, ਉਹਨਾਂ ਦੇ ਡੇਲੀ ਰੂਟੀਨ ਦਾ ਇੱਕ ਹਿੱਸਾ ਹੁੰਦੇ, ਉਹਨਾਂ ਦੇ ਨਾਲ ਵੀ ਕੀ ਮੈਂਟਲ ਹੈਲਥ ਉੱਤੇ ਇੰਪੈਕਟ ਪੈਂਦਾ ਹੈ? ਜਸਟ ਮੈਟਰ ਲਾਈਕ ਅ ਜਨਰਲ ਮੈਟਰ, ਕੈਨ ਵੀ ਸੀ ਐਨੀ ਲਿੰਕ ਦੇਅਰ, ਡਾਕਟਰ ਸਿਮਰਨ? Yeah, so definitely like ਜਿਉਂ-ਜਿਉਂ ਬਿਮਾਰੀਆਂ ਵੱਧਦੀਆਂ ਇੱਕ ਤੇ ਉਹ ਬਿਮਾਰੀਆਂ ਦੇ ਵੀ ਆਪਣੇ ਇਫੈਕਟਸ ਹੁੰਦੇ, ਜਿੰਦਾ ਕਿ ਸਟ੍ਰੋਕ, ਹਾਰਟ ਅਟੈਕ, ਉਹਨਾਂ ਦੇ ਆਪਣੇ ਇਫੈਕਟਸ ਬ੍ਰੇਨ ਤੇ ਹੁੰਦੇ ਆ, ਵੀ ਪਰਸਨੈਲਿਟੀ ਚੇਂਜ, ਮੈਮਰੀ ਚੇਂਜ, ਮੂਡ ਚੇਂਜਸ। ਨਾਲੇ ਜਿਹੜੀਆਂ ਦਵਾਈਆਂ ਉਸ ਕੰਡੀਸ਼ਨਸ ਲਈ ਪ੍ਰਿਸਕ੍ਰਾਈਬ ਕੀਤੀਆਂ ਜਾਂਦੀਆਂ, ਸਮ ਆਫ ਦੈਮ ਡੈਫੀਨਿਟਲੀ ਉਹਨਾਂ ਦੇ ਸਾਈਕੀਆਟ੍ਰਿਕ ਇਫੈਕਟਸ ਵੀ ਹੁੰਦੇ ਆ। ਜਿੰਦਾ ਇੱਕ ਤੇ ਸਭ ਤੋਂ ਵੱਡੀ ਗੱਲ ਹੈਗੀ ਆ ਵੀ ਜਿਹੜੇ ਫਟੀਗ ਜਿਹੜੀ ਉਹ ਬਹੁਤ ਜ਼ਿਆਦਾ ਹੋ ਸਕਦੀ ਹੈ। ਕਈ ਦਵਾਈਆਂ ਜਿਹੜੇ ਸਪੈਸ਼ਲੀ ਜਿੰਦਾ ਐਂਟੀਹਿਸਟਾਮਿਨਸ ਕਾਮਨਲੀ ਟੇਕਨ, ਹੋਰ ਜਿਹੜੇ ਹਾਰਟ ਅਟੈਕ ਮੈਡੀਸਨ ਦੇ ਵੀ ਜਿੰਦਾ it can affect, like some of them can affect ਤੁਹਾਡੇ overall alertness, memory, increasing the risk of falling. ਇੱਕ ਹੋਰ ਪੁਆਇੰਟ ਹੈਗਾ ਵੀ ਜਿੰਨੀਆਂ ਜ਼ਿਆਦਾ ਦਵਾਈਆਂ ਅਸੀਂ ਲੈ ਰਹੇ ਹਾਂ
ਉਨਾ ਜ਼ਿਆਦਾ ਰਿਸਕ ਹੈਗਾ ਇੱਕ ਕੰਡੀਸ਼ਨ ਜਿਹਦਾ ਨਾਮ ਡਿਲੀਰੀਅਮ ਹੈਗਾ। ਡਿਲੀਰੀਅਮ ਵਿੱਚ ਕੀ ਹੁੰਦਾ ਉਹ ਬੰਦੇ ਕਨਫਿਊਜ਼ਡ ਹੋ ਜਾਂਦਾ। ਇਟਸ ਅ ਲਿਟਲ ਬਿਟ ਡਿਫਰੈਂਟ ਫਰਮ ਜੋ ਡਾਕਟਰ ਮਾਨਸੀ ਕਹਿ ਰਹੇ ਸੀ ਕਿ ਜਿੰਨਾ ਭੁੱਲਣ ਦੀ ਬਿਮਾਰੀ, ਉਹਦੇ ਵਿੱਚ ਕੀ ਹੁੰਦਾ ਉਹ ਐਪੀਸੋਡਸ ਹੁੰਦੇ ਆ, ਉਹਨਾਂ ਨੂੰ ਕੁਝ ਸਮੇਂ ਲਈ ਯਾਦ ਨਹੀਂ ਰਹਿੰਦਾ ਤੇ ਫਿਰ ਯਾਦ ਉਹਨਾਂ ਦੀ ਵਾਪਸੀ ਆ ਜਾਂਦੀ ਹੈ। ਕਈ ਵਾਰੀ ਉਹ ਬਾਹਰ ਵੀ ਚੱਲ ਜਾਂਦੇ ਆ, ਗੁੰਮ ਵੀ ਹੋ ਜਾਂਦੇ ਆ, ਵਾਪਸੀ ਆ ਕੇ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। So the more medicines that an elderly person is on, the more risk of even delirium there is. So definitely, like, ਜਦੋਂ ਵੀ ਕੋਈ ਦਵਾਈ prescribe ਹੋਵੇ ਉਹਦੇ ਪੂਰੇ side effects ਦੀ ਜਾਣਕਾਰੀ ਲੈਣੀ ਬਹੁਤ ਜ਼ਰੂਰੀ ਹੈ। ਜੀ absolutely, and I'm glad ਕਿ ਤੁਸੀਂ ਕੁਛ ਸਾਈਨਸ ਵੀ ਸਾਡੇ ਲਈ ਮੈਂਸ਼ਨ ਕੀਤੇ ਕਿ ਅਗਰ ਤੁਸੀਂ ਇਹ ਚੀਜ਼ਾਂ ਨੋਟਿਸ ਕਰਦੇ ਹੋ ਨਜ਼ਰ ਰੱਖਣੀ ਚਾਹੀਦੀ ਹੈ, ਰਾਈਟ? ਜਿਸ ਤਰ੍ਹਾਂ ਅਸੀਂ ਬੱਚਿਆਂ 'ਤੇ ਨਜ਼ਰ ਰੱਖਦੇ ਹਾਂ, ਸਾਡੇ ਸਿਆਣੇ, ਸਾਡੇ ਬਜ਼ੁਰਗ, ਉਹਨਾਂ ਦੇ ਉੱਤੇ ਸੇਮ ਤਰ੍ਹਾਂ ਦੀ ਨਹੀਂ, ਬਟ ਉਹਨਾਂ ਦੇ ਖਿਆਲ ਲਈ, ਉਹਨਾਂ ਦੇ ਬੈਨੀਫਿਟ ਲਈ ਸਾਨੂੰ ਇਹ ਚੀਜ਼ਾਂ ਨੋਟਿਸ ਕਰਨੀਆਂ ਚਾਹੀਦੀਆਂ, ਰਾਈਟ? ਜੋ ਤੁਸੀਂ ਉਹਨਾਂ ਨਾਲ ਗੱਲ ਕਰਦੇ ਹੋ, ਉਹਨਾਂ ਨੂੰ ਵੇਖਦੇ ਹੋ। I have so many more questions, but unfortunately, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਬਟ ਜਾਂਦੇ ਜਾਂਦੇ I'd love to hear, ਅਸੀਂ ਅੱਜ ਇੱਕ ਗੱਲ ਕਰ ਰਹੇ ਹਾਂ, I think that in itself is a step in the right direction. ਪਿਛਲੇ 10-20 ਸਾਲਾਂ ਪਹਿਲੇ ਤਾਂ ਇਹੋ ਜਿਹੀ ਗੱਲ ਵੀ ਨਹੀਂ ਹੁੰਦੀ ਸੀ, ਲੋਕੀ ਬਿਲਕੁਲ ਹੀ ਖਾਸ ਕਰਕੇ ਸਾਡੀ ਕਮਿਊਨਿਟੀ ਵਿੱਚ ਪਰੇ ਕਰ ਦਿੰਦੇ ਸੀ ਕਿ ਨਹੀਂ ਇਹੋ ਜਿਹੀ ਚੀਜ਼ਾਂ ਨਹੀਂ ਹੈਗੀਆਂ, ਤੁਸੀਂ ਚੰਗਾ ਖਾਣਾ ਪੀਣਾ ਦੇ ਤੇ ਪਾਠ ਤੇ ਇਹੋ ਜਿਹੀ ਚੀਜ਼ਾਂ 'ਤੇ ਆਪਾਂ ਫੋਕਸ ਕਰੋ ਕਿ ਇਹ ਕੋਈ ਚੀਜ਼ ਨਹੀਂ ਅਫੈਕਟ ਕਰਦੀ ਤੁਹਾਨੂੰ। Over time, ਅਗਰ ਤੁਸੀਂ ਸਾਡੇ ਲਈ ਸ਼ੇਅਰ ਕਰਨਾ ਹੋਏ how you've seen it change, how would you say ਕਿ mental health ਨੂੰ ਲੈ ਕੇ ਜਾਂ ਇਹਦੇ ਟ੍ਰੀਟਮੈਂਟ ਨੂੰ ਲੈ ਕੇ ਲੋਕਾਂ ਦੇ ਓਵਰਆਲ ਓਪੀਨੀਅਨਸ, ਲੋਕਾਂ ਦੀ ਪਰਸੈਪਸ਼ਨਸ ਕਿਸ ਤਰ੍ਹਾਂ ਚੇਂਜ ਹੋਈਆਂ? Either one of you can answer. ਹਾਂਜੀ, ਓਵਰ ਟਾਈਮ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਹੈ ਕਿ ਚੀਜ਼ਾਂ ਹੌਲੀ ਹੌਲੀ ਬਦਲ ਰਹੀਆਂ, ਵੀ ਸਟਿਲ ਹੈਵ ਅ ਲੌਂਗ ਵੇ ਟੂ ਗੋ। ਅੱਜ ਕੱਲ੍ਹ ਅਸੀਂ ਵੇਖਿਆ ਹੈ ਕਿ ਕਾਫੀ ਜਿਹੜੇ ਫੇਮਸ ਸੈਲੀਬ੍ਰਿਟੀਜ਼ ਹੈ ਉਹ ਵੀ ਆ ਕੇ ਆਪਣੀ ਮੈਂਟਲ ਹੈਲਥ ਪ੍ਰੋਬਲਮਸ ਬਾਰੇ ਗੱਲ ਕਰ ਰਹੇ ਹੈ, ਤੇ ਕਮਿਊਨਿਟੀ celebrities which we suicide the cases ਅਸੀਂ ਸੁਣਦੇ ਹਾਂ। So people are becoming more aware, ਲੋਕੀ ਗੱਲ ਕਰ ਰਹੇ ਹਨ conditions ਬਾਰੇ, but ਹਾਂਜੀ ਸਾਨੂੰ ਫਿਰ ਵੀ we have to continue working at it. I feel like this program is definitely a step in the right direction ਕਿ ਅਸੀਂ ਇਹਦੇ ਬਾਰੇ ਚਰਚਾ ਕੀਤੀ ਹੈ। hopefully ਜਿਨ੍ਹਾਂ ਨੇ watch ਕੀਤਾ ਹੋਏਗਾ they'll probably know ਕਿ these conditions are very treatable and they are as real as medical health conditions. ਇਹਨਾਂ ਦਾ ਸਹੀ ਟਾਈਮ ਨਾਲ ਸਹੀ ਢੰਗ ਨਾਲ ਇਲਾਜ ਬਹੁਤ ਜ਼ਰੂਰੀ ਹੈ। medications ਕਾਫੀ ਵਧੀਆ ਸਾਡੇ ਕੋਲ ਹੈਗੇ ਹੈ ਸਾਈਕਾਇਟਰੀ ਵਿੱਚ, and these are very well tolerated. ਜਿਹੜੀ ਕੰਡੀਸ਼ਨ ਹੈ ਉਸ ਹਿਸਾਬ ਨਾਲ ਜਿਹੜੀ ਮੈਡੀਕੇਸ਼ਨ ਸੂਟ ਕਰਦੀ ਹੈ ਤੁਹਾਡੇ ਡਾਕਟਰ ਤੁਹਾਨੂੰ ਪ੍ਰਸਕ੍ਰਾਈਬ ਕਰ ਸਕਦੇ ਹੈ। ਥੈਰੇਪਿਸਟਸ ਹੈਗੇ ਜਿਨ੍ਹਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਡਿਪਰੈਸ਼ਨ ਜਾਂ ਐਂਜ਼ਾਈਟੀ ਇੱਦਾਂ ਦੀ ਕੰਡੀਸ਼ਨਸ ਦਾ ਟ੍ਰੀਟਮੈਂਟ ਹੋ ਸਕਦਾ ਹੈ। Ji, I'm so glad you mentioned that. I know sometimes ਲੋਕੀ ਦਵਾਈਆਂ ਤੋਂ ਦੂਰ ਨੱਠਦੇ ਹੈ ਕਿ ਦਵਾਈਆਂ ਦੇ ਨਾਲ ਤਾਂ ਪ੍ਰੋਬਲਮ ਹੋਰ ਵੱਧਦੀ ਹੈ, and that's obviously ਇਹ ਉਹ ਵੀ ਇੱਕ ਪੁਰਾਣਾ old fashioned mindset ਹੈਗਾ, but ਉਸ ਤੋਂ ਪਹਿਲੇ sometimes ਸਿਰਫ ਕਿਸੇ objective outsider ਦੇ ਨਾਲ ਆਪ ਦੀ ਗੱਲ ਇੱਕ ਪ੍ਰੋਫੈਸ਼ਨਲ ਦੇ ਨਾਲ ਤੁਸੀਂ ਜਦੋਂ ਸਾਂਝੀ ਕਰਦੇ ਹੋ ਉਹਦੇ ਨਾਲ ਹੀ ਕਿੰਨੀ ਇੰਪਰੂਵਮੈਂਟ, ਕਿੰਨੀ ਹੈਲਪ ਹੋ ਸਕਦੀ ਹੈ। ਬਟ ਵਾਂਸ ਅਗੈਨ ਥੈਂਕ ਯੂ। ਅੱਜ ਅਸੀਂ ਕਵਰ ਕਾਫੀ ਸਾਰੇ ਏਰੀਆਜ਼ ਕੀਤੇ, ਬਟ ਆਈ ਥਿੰਕ ਜਿਸ ਤਰ੍ਹਾਂ ਤੁਸੀਂ ਕਿਹਾ ਵਾਜ਼ ਅ ਸਟੈਪ ਇਨ ਦ ਰਾਈਟ ਡਾਇਰੈਕਸ਼ਨ। ਡਾਕਟਰ ਸਿਮਰਨ ਚਾਵਾ, ਡਾਕਟਰ ਮਾਨਸੀ ਚਾਵਾ ਮਿਸ਼ੀਗਨ ਤੋਂ, ਫਿਜ਼ੀਸ਼ੀਅਨ, ਸਾਈਕਾਇਟਰਿਸਟ, ਵੀ ਅਪਰੀਸ਼ੀਏਟ ਨਾ ਕਿ ਸਿਰਫ ਜੋ ਤੁਸੀਂ ਪ੍ਰੋਫੈਸ਼ਨਲ ਤੌਰ 'ਤੇ ਇਹ ਕੰਮ ਕਰ ਰਹੇ ਹੋ, ਬਟ ਆਲਸੋ ਫॉर ਜੁਆਇਨਿੰਗ ਅਸ ਐਂਡ ਗਿਵਿੰਗ ਅਸ ਟਾਈਮ ਸਾਡੇ ਵਿਊਅਰਸ ਨੂੰ ਥੋੜ੍ਹੀ ਜਿਹੀ ਤੁਸੀਂ ਜਾਣਕਾਰੀ ਇਹੋ ਜਿਹੇ ਟੌਪਿਕਸ 'ਤੇ ਸ਼ੇਅਰ ਕੀਤੀ। ਥੈਂਕ ਯੂ ਅਗੈਨ ਫॉर ਜੁਆਇਨਿੰਗ ਅਸ। ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ। ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ। ਆਈਡ ਲਵ ਟੂ ਲਰਨ ਮੋਰ ਅਬਾਊਟ ਦਿਸ ਏਰੀਆ, ਬਟ ਇੱਥੇ ਸਾਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ। ਜੀ once again ਅੱਜ ਇਹ ਟੌਪਿਕ, ਇਹ ਮੁੱਦਾ ਸੀ ਕਮਿਊਨਿਟੀ ਨੂੰ ਇੱਕ ਤੁਸੀਂ ਕਹਿ ਲਓ ਇੱਕ ਸਟੈਪ ਫਾਰਵਰਡ ਲੈ ਕੇ ਆਉਣ ਲਈ ਆਰਗੇਨਾਈਜ਼ ਕੀਤਾ ਹੈ। ਅਗਰ ਤੁਸੀਂ ਕਿਸੇ ਵੀ
ਮੈਂਟਲ ਹੈਲਥ ਦੇ ਨਾਲ ਸਫਰ ਕਰ ਰਹੇ ਹੋ ਜਾਂ ਕਿਸੇ ਨੂੰ ਜਾਣਦੇ ਹੋ, ਭਾਵੇਂ ਉਹ ਡਿਪਰੈਸ਼ਨ ਹੋਏ, ਉਦਾਸੀ, ਐਂਗਜ਼ਾਇਟੀ, ਘਬਰਾਹਟ, ਤੁਸੀਂ ਖੁਦਕੁਸ਼ੀ ਜਾਂ ਇਹੋ ਜਿਹੇ ਖਿਆਲ ਰੱਖ ਰਹੇ ਹੋ ਜਾਂ ਕਿਸੇ ਨੂੰ ਜਾਣਦੇ ਹੋ ਜੋ ਸ਼ਾਇਦ ਇਹੋ ਜਿਹੇ ਪਾਸੇ ਸੋਚ ਰਿਹਾ ਹੋਏ, ਝਿਜਕਣਾ ਨਹੀਂ ਚਾਹੀਦਾ ਸਾਨੂੰ, ਉਸ ਚੀਜ਼ ਉੱਤੇ ਪਰਦਾ ਨਹੀਂ ਪਾਉਣਾ ਚਾਹੀਦਾ। ਹੈਲਪ ਅਤੇ ਰੀਸੋਰਸਿਸ ਬਹੁਤ ਹਨ ਸਾਡੀ ਆਪਣੀ ਕਮਿਊਨਿਟੀ ਦੇ ਵਿੱਚ ਵੀ, ਅਤੇ ਅਗਰ ਤੁਸੀਂ ਬਾਹਰ ਤੋਂ ਕੋਈ ਹੈਲਪ ਚਾਹੁੰਦੇ ਹੋ ਤਦ ਵੀ ਅਵੇਲੇਬਲ ਹੈ ਤੁਹਾਡੇ ਲਈ। ਇਨਫੈਕਟ ਯੂਨਾਈਟਿਡ ਸਟੇਟਸ ਨੇ ਰੀਸੈਂਟਲੀ ਇੱਕ ਨਵਾਂ ਨੰਬਰ ਬਣਾਇਆ ਹੈ, ਵੱਡੀ ਇੱਕ ਹੌਟਲਾਈਨ ਹੁੰਦੀ ਸੀ ਉਹਨੂੰ ਛੋਟਾ ਕਰਕੇ, ਜਿੱਦਾਂ 911 ਐਮਰਜੈਂਸੀਜ਼ ਲਈ ਹੁੰਦਾ 988 ਤੁਸੀਂ ਡਾਇਲ ਕਰ ਸਕਦੇ ਹੋ ਅਗਰ ਤੁਹਾਨੂੰ ਕਿਸੇ ਵੀ ਇਹੋ ਜਿਹੀ ਚੀਜ਼ ਦੇ ਵਿੱਚ ਹੈਲਪ, ਅਰਜੈਂਟਲੀ ਹੈਲਪ ਚਾਹੀਦੀ ਹੈ। ਇੱਕ ਐਮਰਜੈਂਸੀ ਲਾਈਨ ਮੈਂਟਲ ਹੈਲਥ ਲਈ ਯੂਨਾਈਟਿਡ ਸਟੇਟਸ ਦੇ ਵਿੱਚ ਕ੍ਰੀਏਟ ਕੀਤੀ ਹੈ, 988 ਤੁਸੀਂ ਡਾਇਲ ਕਰ ਸਕਦੇ ਹੋ। ਅਗਰ ਸਾਡੇ ਲਈ ਤੁਸੀਂ ਕੋਈ ਵੀ ਕੁਐਸਚਨਸ ਜਾਂ ਸਾਡੇ ਗੈਸਟਸ ਲਈ, ਅੱਜ ਸ਼ਾਮ ਦੇ ਜੋ ਸਾਡੇ ਗੈਸਟ ਸੀ ਡਾਕਟਰ ਸਿਮਰਨ ਅਤੇ ਮਾਨਸੀ ਚਾਵਾ, ਉਹਨਾਂ ਲਈ ਕੋਈ ਸਵਾਲ ਰੱਖਣਾ ਚਾਹੁੰਦੇ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ info@justbroadcasting.com, aashmeeta@justbroadcasting.com। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।